ਰਸਮ ਬਾਬਾ ਜੀ, ਬਾਬਾ ਜੀ ਮੈਂ ਤੁਹਾਡੇ ਬਹੁਤ ਨਲਾਇਕ ਬੱਚੇ ਆ। ਤੁਸੀਂ ਮੇਰੇ ਤੇ ਬਹੁਤ ਕਿਰਪਾ ਕੀਤੀ ਹੈ। ਤੇ ਮੈਨੂੰ ਇਹ ਦੱਸ ਦਿਓ, ਲਾਇਕ ਕੌਣ ਹੈ? ਜੇ ਆਪਾਂ ਇੰਨੇ ਲਾਇਕ ਹੁੰਦੇ ਤਾਂ ਕਾਹਨੂੰ ਇੱਥੇ ਬੈਠੇ ਹੁਣ ਅਸੀਂ ਬੇਟਾ? ਕਾਹਨੂੰ ਆਪਾਂ ਆਪਣੀਆਂ ਪਰਖਾਂ ਕਰਦੇ ਹਾਂ ਖੁਦ? ਮੈਂ ਬਹੁਤ ਨਲਾਇਕ ਆ, ਮੇਰੇ ਕੋਲ ਭਜਨ ਸਿਮਰਨ ਕਰਾ ਲਓ ਪਾਪਾ ਜੀ। ਬੇਟਾ ਦੇਖੋ, ਕੁਛ ਚੀਜ਼ਾਂ ਹੁੰਦੀਆਂ ਜੋ ਆਪਾਂ ਖੁਦ ਕਰਨੀਆਂ ਹੁੰਦੀਆਂ। ਹੁਣ ਰੋਟੀ ਸਾਡੇ ਵਾਸਤੇ ਕੋਈ ਖਾ ਸਕਦਾ? ਰੋਟੀ ਸਾਨੂੰ ਖੁਦ ਖਾਣੀ ਪੈਂਦੀ ਹੈ ਨਾ। ਤਾਂ ਉਸੇ ਤਰ੍ਹਾਂ ਬੇਟਾ ਭਜਨ ਸਿਮਰਨ ਆਪਣੇ ਵਾਸਤੇ ਕੋਈ ਕਰ ਨਹੀਂ ਸਕਦਾ, ਸਾਨੂੰ ਖੁਦ ਕਰਨਾ ਪਊਗਾ। ਠੀਕ ਹੈ ਬਾਬਾ ਜੀ, ਕਰਨਾ ਤੇ ਖੁਦ ਹੀ ਹੈ ਬਾਬਾ ਜੀ, ਪਰ ਤੁਸੀਂ ਕਿਰਪਾ ਕਰੋ ਤੇ ਇਹਦੇ ਚ ਕਰਵਾਓ। ਪਰਪੁਰ ਨਹੀਂ ਹੁੰਦੇ ਕੁਛ। ਹਾਂ, ਇਹਦੇ ਚ ਕਰਨਾ ਹੈ ਬਸ। ਮਨ ਚ ਦ੍ਰਿੜ ਕਰ ਲਓ ਕਿ ਮੈਂ ਰੋਜ਼ ਬੈਠਣਾ, ਔਰ ਬੈਠੋ। ਬਾਬਾ ਜੀ ਬੱਚਿਆਂ ਤੇ ਨੇਕ ਬੁੱਧੀ ਪ੍ਰਦਾਨ ਕਰੋ, ਉਹਨਾਂ ਨੂੰ ਨੇਕ ਬੁੱਧੀ ਦਿਓ। ਨਹੀਂ ਬੇਟਾ, ਜੇ ਆਪਾਂ ਘਰ ਦਾ ਮਾਹੌਲ ਸਹੀ ਕਰਾਂਗੇ, ਆਪਾਂ ਆਪਣੇ ਪੈਰ ਜ਼ਮੀਨ ਤੇ ਰੱਖਾਂਗੇ, ਤਾਂ ਹੀ ਉਹਨਾਂ ਨੂੰ ਆਪਾਂ ਸਮਤ ਬਖਸ਼ਾਂਗੇ। ਸੋ ਪਹਿਲਾਂ ਖੁਦ ਕਰੋ, ਫਿਰ ਬੱਚਿਆਂ ਬਾਰੇ ਸੋਚੋ। ਉਹਨਾਂ ਨੂੰ ਸਹੀ ਮਾਰਗਦਰਸ਼ਨ ਦਿਖਾਓ ਬਾਬਾ ਜੀ, ਸਿੱਧੇ ਰਸਤੇ ਤੇ ਲਾਣਾ। ਰਾਜਸਵਨ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ ਕਿ ਤੁਸੀਂ ਐਨੇ ਕਹਿਰ ਦੇ ਵਿੱਚ ਆਪਦੇ ਬੱਚਿਆਂ ਨੂੰ ਸੇਵਾ ਤੇ ਬੁਲਾਇਆ। ਬਾਬਾ ਜੀ ਨਾਮਦਾਨ ਦਿੱਤਾ, ਦਇਆ ਕੀਤੀ ਬਾਬਾ ਜੀ। ਬਸ ਇੱਕ ਸਿਮਰਨ ਦੀ ਬਖਸ਼ਿਸ਼ ਕਰੋ ਬਾਬਾ ਜੀ, ਉਹ ਨਹੀਂ ਹੋ ਹੁੰਦਾ ਬਾਬਾ ਜੀ। ਨਹੀਂ ਬੇਟਾ, ਕਿਹੜਾ ਕੰਮ ਹੈ ਜਿਹੜਾ ਇਨਸਾਨ ਨਹੀਂ ਕਰ ਸਕਦਾ? ਹੁਣ ਜੇ ਆਪਾਂ ਨਾ ਕਰੀਏ ਤਾਂ ਦੂਜੀ ਗੱਲ ਹੈ। ਇਹ ਤਾਂ ਤੁਹਾਨੂੰ ਕਰਨਾ ਪਊਗਾ ਬੇਟਾ, ਤੁਹਾਡੇ ਵਾਸਤੇ ਕੋਈ ਹੋਰ ਨਹੀਂ ਕਰ ਸਕਦਾ। ਠੀਕ ਹੈ ਇਹ ਤੁਹਾਨੂੰ ਮਿਹਨਤ ਕਰਨੀ ਪਊਗੀ। ਠੀਕ ਹੈ ਬਾਬਾ ਜੀ, ਪਰਿਵਾਰ ਤੇ ਦਇਆ ਮੇਰ ਦੇਖੋ, ਗੁਰੂ ਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਇੱਕ ਭਰਮ ਚੋਂ ਲੈ ਕੇ ਦੂਜੇ ਭਰਮ ਚ ਲੈ ਜਾਏ। ਮੇਰੇ ਵਾਸਤੇ ਬੜਾ ਆਸਾਨ ਹੈ ਤੁਹਾਨੂੰ ਕਹਿਣਾ ਕਿ ਘਬਰਾਓ ਨਾ, ਸਭ ਠੀਕ ਹੋ ਜਾਊਗਾ। ਨਾ ਹੋਇਆ ਕਿਹਨੂੰ ਫੜੋਗੇ? ਠੀਕ ਹੈ ਨਾ। ਗੁਰੂ ਦਾ ਮਤਲਬ ਹੁੰਦਾ ਕਿ ਤੁਹਾਨੂੰ ਸੱਚ ਦਾ ਅਹਿਸਾਸ ਦਿਲਾਵੇ ਕਿ ਸਹੀ ਕੀ ਹੈ। ਹੁਣ ਇਹ ਜਿਹੜੀ ਚੀਜ਼ ਹੈ ਬੇਟਾ, ਆਪਾਂ ਨੂੰ ਕਰਨੀ ਪਊਗੀ। ਪਰਿਵਾਰ ਤੇ ਦਇਆ ਮੇਰ ਦਾ ਹੱਥ ਰੱਖਿਆ ਜੀ ਬਾਬਾ ਜੀ। ਬਾਬਾ ਜੀ, ਮੇਰੇ 1 ਘੰਟੇ ਤੋਂ ਬਾਅਦ ਮੱਥੇ ਦੇ ਉੱਪਰ ਧਿਆਨ ਨਹੀਂ ਟਿਕਦਾ। ਪਤਾ ਨਹੀਂ ਬਾਅਦ ਚ ਕਿੱਥੇ ਧਿਆਨ ਚਲੇ ਜਾਂਦਾ ਹੈ। ਮਾਈਂਡ ਬਿਲਕੁਲ ਬਲੈਂਕ ਹੋ ਜਾਂਦਾ। ਬਾਅਦ ਚ ਪਤਾ ਲੱਗਦਾ ਹੈ ਕਿ ਮੈਂ ਸਿਮਰਨ ਤੇ ਬੈਠੀ ਸੀ। ਤੁਸੀਂ ਬੈਠੇ ਰਹੋ ਬੇਟਾ, ਤੁਸੀਂ ਨਾ ਪਰਖ ਕਰੋ, ਤੁਸੀਂ ਬੈਠੇ ਰਹੋ। ਜਦੋਂ ਸੁਰਤ ਚੜ੍ਹਦੀ ਹੈ ਸ਼ੁਰੂ ਵਿੱਚ, ਸਾਨੂੰ ਪਤਾ ਹੀ ਨਹੀਂ ਚੱਲਦਾ ਬੇਟਾ। ਠੀਕ ਹੈ। ਸੋ ਇਸ ਕਰਕੇ ਤੁਸੀਂ ਨਾ ਪਰਖ ਕਰੋ ਇਸ ਚੀਜ਼ ਦੀ। ਬਸ ਆਪਣਾ ਟਾਈਮ ਜ਼ਰੂਰ ਪੂਰਾ ਕਰੋ ਬੇਟਾ। ਬਾਬਾ ਜੀ, ਦੂਸਰਾ ਮੇਰਾ ਸਵਾਲ ਇਹ ਆ ਕਿ ਤੁਹਾਡੇ ਬਾਹਰੀ ਸਰੂਪ ਦੇ ਦਰਸ਼ਨ ਸਾਨੂੰ ਜ਼ਿਆਦਾ ਟਾਈਮ ਤੱਕ ਯਾਦ ਨਹੀਂ ਰਹਿੰਦੇ। ਦਇਆ ਮਿਹਰ ਕਰਨਾ ਕਿ ਇਸੇ ਜਨਮ ਦੇ ਵਿੱਚ ਤੁਹਾਡੇ ਅੰਦਰੂਨੀ ਦਰਸ਼ਨ ਵੀ ਕਰ ਸਕਾਂ। ਬਾਬਾ ਜੀ, ਮੇਰੀ ਮੰਮੀ ਨੇ ਪਹਿਲਾਂ 5 ਮਿੰਟ ਹੀ ਸਿਮਰਨ ਕਰਦੇ ਸੀਗੇ। ਬਹੁਤ ਟਾਈਮ ਪਹਿਲਾਂ ਉਹਨਾਂ ਨੇ ਸਿਮਰਨ ਭਜਨ ਲਿਆ ਸੀ। ਹੁਣ ਬਿਲਕੁਲ ਵੀ 5 ਮਿੰਟ ਵੀ ਨਹੀਂ ਬੈਠਦੇ ਸਿਮਰਨ ਤੇ। ਮੇਰਾ ਮਨ ਦੁਖੀ ਹੁੰਦਾ ਇਸ ਚੀਜ਼। ਬਾਬਾ ਜੀ ਮੰਨਦੇ ਨਹੀਂ ਹੈਗੇ। ਮੈਂ ਬਹੁਤ ਸਮਝਾਉਂਦੀ ਉਹਨਾਂ ਨੂੰ। ਉਹ ਤੁਹਾਡੀ ਬੇਬੇ ਹੈ ਕਿ ਤੁਸੀਂ ਉਹਦੀ ਬੇਬੇ ਹੋ? ਆਪਣਾ ਕੰਮ ਬੇਬੇ ਨੂੰ ਸਮਝਾਉਣ ਦਾ ਨਹੀਂਗਾ। ਉਹਨੂੰ ਆਪਣਾ ਦੇਖ ਲੈਂਦੇ, ਤੁਸੀਂ ਆਪਣਾ ਦੇਖੋ ਬੇਟਾ। ਜੇ ਤੁਸੀਂ ਆਪਣਾ ਕਰੋਗੇ, ਆਪਣੇ ਆਪ ਉਹ ਦੇਖ ਕੇ ਆਪ ਸ਼ੁਰੂ ਕਰੂਗੀ ਬੇਟਾ। ਬਾਬਾ ਜੀ, ਮੈਨੂੰ ਤੁਸੀਂ ਬਹੁਤ ਵਧੀਆ ਮਾਂ-ਬਾਪ ਦਿੱਤੇ, ਬੱਚੇ ਦਿੱਤੇ। ਬਚਪਨ ਤੋਂ ਹੀ ਮੇਰੀ ਮਾਂ ਨੇ ਮੈਨੂੰ ਇੱਧਰ ਗੁਰੂ ਘਰ ਵੱਲ ਜੋੜਿਆ। ਮੈਂ ਕਈ ਜਨਮ ਵੀ ਲੱਗਾ ਰਵਾਂ, ਮੈਂ ਆਸਾਨ ਨਹੀਂ ਦੇ ਸਕਦਾ, ਨਾ ਸੱਚੇ ਪਾਤਸ਼ਾਹ ਤੁਹਾਡਾ, ਨਾ ਆਪਣੇ ਮਾਂ ਬਾਪ ਦਾ। ਜਦੋਂ ਵੀ ਮੌਕਾ ਮਿਲਦਾ, ਮੇਰੀ ਮੰਮੀ ਦੀ ਤਬੀਅਤ ਠੀਕ ਨਹੀਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਬੇਟਾ ਅਗਰ ਸਵਾਲ ਜਵਾਬ ਦਾ ਮੌਕਾ ਮਿਲੇ ਤਾਂ ਮੇਰੇ ਬਾਰੇ ਜ਼ਰੂਰ ਬਾਬਾ ਜੀ ਨੂੰ ਕਹੀਂ ਵੀ ਮੈਂ ਠੀਕ ਹੋ ਜਾ। ਬੇਟਾ ਆਪਾਂ ਕਾਹਨੂੰ ਕੁਛ ਮੰਗਣਾ ਹੈਗਾ? ਆਪਾਂ ਤਾਂ ਮਾਲਕ ਦੇ ਭਾਂਡੇ 'ਚ ਰਹਿਣਾ ਹੈ। ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ, ਉਹ ਬਿੱਤਰ ਜਾਣਦਾ ਹੈਗਾ। ਪਤਾ ਨਹੀਂ ਕਿਹੜੇ ਆਪਣੇ ਕਰਮ ਹੈ ਜਿਹੜੇ ਪੂਰੇ ਕਰ ਰਿਹਾ ਹੈਗਾ। ਆਪਾਂ ਨਹੀਂ ਕੁਛ ਮੰਗਣਾ। ਆਪਾਂ ਮੰਗ ਕੇ ਤਾਂ ਦਾਇਰਾ ਹੀ ਛੋਟਾ ਕਰਕੇ ਬਹਿ ਜਾਾਂਗੇ ਬੇਟਾ। ਉਹ ਪਤਾ ਨਹੀਂ ਕਿੰਨਾ ਕੁਛ ਦੇਣ ਨੂੰ ਬੈਠਾ ਹੈਗਾ। ਤੁਸੀਂ ਮੰਗੋਗੇ ਬਸ ਫਿਰ ਓਨਾ ਹੀ ਮਿਲੂਗਾ। ਆਪਾਂ ਨਹੀਂ ਮੰਗਣਾ। ਇੱਕ ਮੇਰ ਦੀ ਨਜ਼ਰ, ਇੱਕ ਮੇਰ ਦੀ ਨਜ਼ਰ ਸਹਿਤੀ ਬਾਤ, ਇੱਕ ਮੇਰ ਦੀ ਨਜ਼ਰ ਸੇਵਾ ਬਖਸ਼ੀ। ਕੋਈ ਨਾ ਬੇਟਾ। ਭਜਨ ਸਿਮਰਨ ਵੇਲੇ ਬਾਬਾ ਜੀ 1 ਘੰਟਾ ਸਵਾ ਘੰਟਾ ਬੈਠਣ ਤੋਂ ਬਾਅਦ ਕੁਛ ਟਾਈਮ ਤੋਂ ਸੁਣਦੇ ਆ। ਉਸ ਤੋਂ ਬਾਅਦ ਉਹ ਜੋ ਅੰਦਰ ਨਜ਼ਾਰਾ ਆਉਣਾ ਚਾਹੀਦਾ ਉਹ ਹਾਲੇ ਤੱਕ ਨਹੀਂ ਮਿਲਿਆ। ਹਾਲੇ ਤੱਕ ਨਹੀਂ। ਤੁਸੀਂ ਫਿਰ ਉਹੀ ਗੱਲ ਹੈ ਨਾ, ਪਰਖਾਂ 'ਚ ਪੈ ਜਾਂਦੇ ਹੋ। ਹੁਣ ਜੋ ਹੋਊਗਾ ਬੇਟਾ ਉਹ ਤਾਂ ਉਹਦੀ ਦਇਆ ਦੇ ਨਾਲ ਹੋਊਗਾ। ਤੁਸੀਂ ਕਿਤਾਬਾਂ ਪੜ੍ਹੀਆਂ, ਸਤਸੰਗ ਸੁਣੇ ਹੈ, ਤੁਸੀਂ ਆਪਣੇ ਖਾ ਬਣਾ ਕੇ ਬਹਿ ਜਾਂਦੇ ਹੋ। ਔਰ ਜਿਹੜੀ ਚੀਜ਼ ਹੋ ਰਹੀ ਹੈ ਉਹਨੂੰ ਦੇਖਦੇ ਨਹੀਂਗੇ ਤੁਸੀਂ। ਇਸ ਕਰਕੇ ਭੁੱਲ ਜਾਓ ਇਹ ਸਾਰੀਆਂ ਗੱਲਾਂ। ਆਪਣੇ ਆਪ ਨੂੰ, ਮਨ ਨੂੰ ਸਾਫ਼ ਰੱਖੋ। ਆਪਣੇ ਆਪ ਸਾਰਾ ਕੁਝ ਦਿਖਾਈ ਦੇਊਗਾ।
ਤੁਸੀਂ ਇਹ ਇਲੂਜ਼ਨਸ, ਇਹ ਖਾਬ ਬਣਾਏ ਹੋਏ ਹੈ, ਔਰ ਜਿਹੜੀ ਅਸਲ ਚੀਜ਼ ਹੋ ਰਹੀ ਹੈ ਉਹ ਤੁਹਾਡੇ ਨੀਚੋਂ ਨਿਕਲ ਜਾਂਦੀ ਹੈ। ਦਇਆ ਫਿਰ ਬਣਾਈ ਰੱਖਣਾ ਸੱਚੇ। ਬਾਬਾ ਜੀ ਮੈਂ ਸੁਣਦਾ ਕਿ ਕਾਲ ਆਪਾਂ ਨੂੰ ਕੁਝ ਕਰਨ ਨਹੀਂ ਦਿੰਦਾ, ਪਾਠ ਨਹੀਂ ਕਰਨ ਦਿੰਦਾ, ਧਿਆਨ ਨਹੀਂ ਲੱਗਣ ਦਿੰਦਾ। ਇਹ ਕਾਲ ਕੌਣ ਹੈ? ਕਿ ਮੈਂ ਹੀ ਹਾਂ? ਕਿਸ ਤੋਂ ਸੁਣਦੇ ਹੋ? ਮੇਰੇ ਤੋਂ ਸੁਣਿਆ ਕਦੇ? ਨਹੀਂ, ਮੈਂ ਜਿਵੇਂ ਇੱਥੇ ਬਿਆਨ ਇਹ ਸਭ ਗੱਪੀ ਹੈ ਇੱਥੇ। ਇਹ ਮੇਰਾ ਮਾਈਂਡ ਹੀ ਆ ਜੋ ਮੈਨੂੰ ਲੱਗਣ ਨਹੀਂ ਦਿੰਦਾ। ਬੇਟਾ ਕਾਲ ਵਕਤ ਨੂੰ ਕਹਿੰਦੇ ਆ, ਠੀਕ ਹੈ ਨਾ? ਵਕਤ ਕਦੇ ਵੀ ਸਥਿਰ ਨਹੀਂ ਰਹਿੰਦਾ। ਵਕਤ ਦਾ ਮਤਲਬ ਹੈ ਬਦਲਾਵਟ, ਠੀਕ ਹੈ ਨਾ? ਹੁਣ ਬੇਟਾ ਜਿਵੇਂ ਮੈਂ ਸਤਸੰਗ 'ਚ ਬੇਨਤੀ ਕਰਦਾ ਹਾਂ ਕਿ ਕਾਨੂੰਨ ਪਾਰਲੀਮੈਂਟ ਬਣਾਉਂਦੀ ਹੈ, ਕਾਨੂੰਨ ਨੂੰ ਲਾਗੂ ਕਰਨ ਵਾਸਤੇ ਜੁਡੀਸ਼ੀਅਲ ਸਿਸਟਮ ਬਣਦਾ ਹੈ। ਹੁਣ ਕਾਨੂੰਨ ਦੀ ਕੋਈ ਉਲੰਘਣਾ ਕਰੇ ਤਾਂ ਪੁਲਿਸ ਵਾਲੇ ਜੱਜ ਸਾਹਿਬ ਦੇ ਸਾਹਮਣੇ ਲੈ ਕੇ ਖੜਾ ਕਰ ਦਿੰਦੇ ਆ, ਠੀਕ ਹੈ? ਜੱਜ ਸਾਹਿਬ ਸਜ਼ਾ ਸੁਣਾਉਂਦੇ ਆ। ਹੁਣ ਆਪਾਂ ਜੱਜ ਸਾਹਿਬ ਨੂੰ ਕੋਸਣਾ ਸ਼ੁਰੂ ਕਰ ਦਈਏ, ਹੁਣ ਜੱਜ ਸਾਹਿਬ ਨੇ ਤਾਂ ਕੁਛ ਨਹੀਂ ਕੀਤਾ, ਉਲੰਘਣਾ ਤੁਸੀਂ ਕੀਤੀ ਹੈ। ਕਾਨੂੰਨ ਪਾਰਲੀਮੈਂਟ ਨੇ ਬਣਾਇਆ, ਉਹ ਤਾਂ ਵਿਚਾਰਾ ਉੱਥੇ ਬੈਠਾ ਹੈਗਾ ਉਹਨੂੰ ਲਾਗੂ ਕਰਨ ਵਾਸਤੇ। ਉਹ ਕਾਲ ਦਾ ਹਾਲ ਹੈ ਬੇਟਾ। ਸੋ ਉਹ ਤਾਂ ਨਹੀਂ ਉਲੰਘਣਾ ਕਰਦਾ, ਔਰ ਨਾ ਹੀ ਉਹਨੇ ਕਾਨੂੰਨ ਬਣਾਇਆ। ਕਾਨੂੰਨ ਮਾਲਿਕ ਨੇ ਬਣਾਇਆ ਕੁਦਰਤ ਦਾ, ਉਲੰਘਣਾ ਅਸੀਂ ਕਰਦੇ ਹਾਂ, ਤਾਂ ਉਹਨੂੰ ਆਪਾਂ ਕਾਹਨੂੰ ਕੋਸੀ ਜਾਂਦੇ ਹਾਂ ਬੇਟਾ? ਮੇਰਾ ਦੂਜਾ ਸਵਾਲ ਹੈ ਜੀ, ਜੋ ਮੈਂ ਬਿਆਸ ਸੁਣਨਾ, ਤੁਸੀਂ ਮੇਰੇ ਟੀਚਰ ਹੋ, ਤੁਸੀਂ ਮੇਰੇ ਗੁਰੂ ਹੋ, ਪਰ ਮੈਂ ਜੋ ਇੱਥੇ ਫੇਥ ਦੇਖਦਾ ਤੇ ਮੈਨੂੰ ਫੀਲ ਹੁੰਦਾ ਜਿਹੜਾ ਹਾਈ ਪੋਸਟ ਤੇ ਪ੍ਰਿੰਸੀਪਲ ਹੈ ਉਹ ਵੀ ਤੁਸੀਂ ਹੀ ਹੋ। ਮੈਂ ਤਾਂ ਛੋਟਾ ਜਿਹਾ ਸੇਵਾਦਾਰ ਹੈ, ਹੋਰ ਕੁਛ ਨਹੀਂ ਗਾ ਮੈਂ। ਮੇਰਾ ਇੱਥੇ ਕੋਈ ਮਕਸਦ ਕਿਸੇ ਨੂੰ ਬੇਟਾ ਰੂਹਾਨੀਅਤ ਸਮਝਾਈ ਨਹੀਂ ਸਕਦੀ, ਰੂਹਾਨੀਅਤ ਸਿਖਾਈ ਨਹੀਂ ਜਾ ਸਕਦੀ ਬੇਟਾ। ਰੂਹਾਨੀਅਤ ਨੂੰ ਆਪਾਂ ਅੰਦਰੋਂ, ਸਾਨੂੰ ਅਹਿਸਾਸ ਚਾਹੀਦਾ, ਉਹਦਾ ਐਕਸਪੀਰੀਅੰਸ ਚਾਹੀਦਾ। ਸੋ ਇਸ ਕਰਕੇ ਇਹ ਜੋ ਰਸਤਾ ਹੈ ਨਾ ਬੇਟਾ ਰੂਹਾਨੀਅਤ ਦਾ, ਇਹਦੇ ਉੱਤੇ ਆਪਾਂ ਸਾਰਿਆਂ ਨੇ ਇਕੱਠੇ ਚੱਲਣਾ। ਜੇ ਅਸੀਂ ਕਹੀਏ ਕਿ ਕੋਈ ਅੱਗੇ ਚੱਲੂਗਾ ਔਰ ਅਸੀਂ ਉਹਦੇ ਪਿੱਛੇ ਚੱਲਾਂਗੇ, ਉਹਦੀ ਚਾਲ ਹੀ ਇੰਨੀ ਹੋਣੀ ਹੈ, ਸਾਡੇ ਤੋਂ ਫੜਿਆ ਨਹੀਂ ਜਾਣਾ। ਸੋ ਇੱਥੇ ਨਾ ਕਿਸੇ ਨੇ ਅੱਗੇ ਚੱਲਣਾ, ਨਾ ਕਿਸੇ ਨੇ ਪਿੱਛੇ ਚੱਲਣਾ ਬੇਟਾ, ਆਪਾਂ ਇਕੱਠੇ ਚੱਲਣਾ, ਇੱਕ ਦੂਜੇ ਦਾ ਸਹਾਰਾ ਬਣਨਾ। ਔਰ ਜਿਵੇਂ ਜਿਵੇਂ ਅੰਦਰੋਂ ਅਨੁਭਵ ਹੋਊਗਾ ਤਾਂ ਵਿਸ਼ਵਾਸ ਬਣੂਗਾ, ਬਾਕੀ ਸਭ ਗੱਲਾਂ। ਮੇਰੀ ਇੱਕ ਰਿਕੁਐਸਟ ਸੀ ਕਿ ਮੈਂ 2 ਕੁਐਸਚਨ ਹੋਰ ਪੁੱਛ ਸਕਦਾ? ਹਟਣਾ ਤਾਂ ਤੂੰ ਹੈ ਨਹੀਂ। ਜਿਹੜੀ ਐਕਸੀਡੈਂਟਲਸ ਡੈਥ ਹੁੰਦੀਆਂ ਨੇ ਉਹ ਵੀ ਲਿਖਤ ਹੁੰਦੀਆਂ ਨੇ ਆਪਣੀਆਂ? ਬੇਟਾ ਆਉਣਾ ਜਾਣਾ ਤਾਂ ਮਾਲਕ ਦੇ ਹੱਥ ਵਿੱਚ ਹੈ, ਕਿਸੇ ਇਨਸਾਨ ਦੇ ਹੱਥ ਵਿੱਚ ਨਹੀਂ। ਜਿੱਦਣ ਲਿਖਿਆ ਉਦੋਂ ਤਾਂ ਜਾਣਾ ਹੀ ਜਾਣਾ। ਭਾਵੇਂ ਜਿਵੇਂ ਮਰਜ਼ੀ ਜਾਈਏ, ਬਹਾਨੇ ਬਣ ਜਾਂਦੇ ਆ। ਕੋਈ ਬਿਮਾਰੀ ਨਾਲ ਚਲੇ ਜਾਂਦਾ, ਕੋਈ ਐਕਸੀਡੈਂਟ ਨਾਲ ਚਲੇ ਜਾਂਦਾ, ਕੋਈ ਚੰਗਾ ਭਲਾ ਚਲੇ ਜਾਂਦਾ। ਬੇਟਾ ਜਾਣਾ ਤਾਂ ਉਦੋਂ ਹੈਗਾ ਹੀ ਹੈ। ਇੱਕ ਹੋਰ ਪੁੱਛਣਾ ਜੀ, ਗੁੱਡ ਤੇ ਬੈਡ, ਚੰਗਾ ਤੇ ਮਾੜਾ, ਉਹਦੀ ਬਾਉਂਡਰੀਜ਼ ਕੀ ਨੇ? ਮਤਲਬ ਚੰਗਾ ਮਾੜਾ ਆਪਾਂ ਹੀ ਬਣਾਉਂਦੇ ਹਾਂ ਬੇਟਾ। ਹੁਣ ਜਿਵੇਂ ਦਵਾਈ ਹੈ, ਇੱਕ ਨੂੰ ਸੂਟ ਕਰਦੀ ਹੈ, ਦੂਜੇ ਨੂੰ ਰਿਐਕਸ਼ਨ ਹੋ ਜਾਂਦਾ ਬੇਟਾ। ਸੋ ਇਸ ਕਰਕੇ ਜ਼ਿੰਦਗੀ ਵਿੱਚ ਬੇਟਾ ਚੰਗੇ ਮਾੜੇ ਦਾ ਆਪਾਂ ਨੂੰ ਖੁਦ ਅਨੁਭਵ ਹੋਊਗਾ, ਕਿਉਂਕਿ ਹਰੇਕ ਦੀ ਆਪਣੀ ਤਾਕਤ ਹੈ, ਹਰੇਕ ਦੀ ਆਪਣੀ ਕਮਜ਼ੋਰੀ ਹੈ, ਠੀਕ ਹੈ ਨਾ? ਅੰਗਰੇਜ਼ੀ ਦਾ ਮੁਹਾਵਰਾ ਹੈਗਾ, ਵਨ ਮੈਨਸ ਫੂਡ ਕੈਨ ਬੀ ਅਨਦਰ ਮੈਨਸ ਪੋਇਜ਼ਨ। ਜੋ ਇੱਕ ਜਾਣੇ ਵਾਸਤੇ ਚੰਗੀ ਹੈ, ਦੂਜੇ ਵਾਸਤੇ ਮਾੜੀ ਹੋ ਸਕਦੀ ਹੈ ਬੇਟਾ। ਇੱਕ ਆਖਰੀ ਦੀ, ਜਿਹੜਾ ਮਤਲਬ ਜਿਹੜੇ ਆਪਾਂ ਮਾੜੇ ਕਰਮ ਕਰਦੇ ਹਾਂ, ਕੁਛ ਬੈਡ ਕਰਦੇ ਹਾਂ, ਕੁਛ ਉਹ ਇਹ ਸਿਖਾਇਆ ਜਾਂਦਾ ਕਿ ਉਹ ਆਪਾਂ ਨੂੰ ਇੱਥੇ ਹੀ ਭੁਗਤਣੀਆਂ ਪੈਂਦੀਆਂ। ਜਿਵੇਂ ਹੁਣ ਕੋਈ ਨਿਊਬੋਰਨ ਬੇਬੀ ਆ, ਕੋਈ ਉਹਦਾ ਅੰਗ ਨਹੀਂ ਚੱਲਦਾ, ਕੋਈ ਪੈਰ ਨਹੀਂ ਚੱਲਦਾ, ਆਪਾਂ ਇਹ ਕਹਿ ਦਿੰਦੇ ਤੇ ਇਸ ਨੇ ਮਾੜੇ ਕਰਮ ਕੀਤੇ ਨੇ ਪਿਛਲੇ ਜਨਮ 'ਚ। ਉਸ ਵਿਚਾਰੇ ਨੂੰ ਤਾਂ ਪਤਾ ਵੀ ਨਹੀਂ ਉਹਨੇ ਕੀ ਕਰਤਾ, ਉਹ ਸਾਰੀ ਜ਼ਿੰਦਗੀ ਉਹ ਹੀ ਸੋਚਦਾ ਰਹਿੰਦਾ ਕਿ ਮੇਰੇ ਨਾਲ ਇਹ ਕਿਉਂ ਹੋਇਆ। ਨਹੀਂ ਬੇਟਾ, ਦੇਖੋ ਮਾਲਿਕ ਕਿਸੇ ਨਾਲ ਪੱਖਪਾਤ ਨਹੀਂ ਕਰਦਾ ਬੇਟਾ, ਮਗਰ ਉਹਨੇ ਇੱਕ ਕਾਨੂੰਨ ਬਣਾਇਆ, ਉਸ ਕਾਨੂੰਨ ਦੇ ਨਾਲ ਚੱਲਣਾ ਹੈਗਾ ਬੇਟਾ। ਹੁਣ ਕੋਈ ਅਮੀਰ ਘਰ 'ਚ ਜਨਮ ਲੈਂਦਾ, ਕੋਈ ਗਰੀਬ ਵਿੱਚ ਲੈਂਦਾ, ਕਿਸੇ ਦੇ ਸਾਰੇ ਅੰਗ ਹੈਗੇ ਹੈ, ਕਿਸੇ ਦੀ ਬਿਮਾਰੀ ਹੈ, ਕੋਈ ਚੰਗਾ ਭਲਾ ਹੈਗਾ। ਹੁਣ ਉਹਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਹੋਊਗੀ ਨਾ। ਹੁਣ ਇਹ ਸਾਡੇ ਪੁਰਾਣੇ ਕਰਮ ਹੈ। ਹੁਣ ਅਸੀਂ ਕਹਿ ਦਿੰਦੇ ਹਾਂ ਜੀ ਜੇ ਸਾਨੂੰ ਪਤਾ ਹੋਵੇ। ਹੁਣ ਮੈਂ ਕਹਿੰਦਾ ਪੁਰਾਣਿਆਂ ਨੂੰ ਭੁੱਲ ਜਾਓ, ਹੁਣ ਤਾਂ ਪਤਾ ਹੈ, ਹੁਣ ਕਿਹੜਾ ਆਪਾਂ ਛੱਡਤਾ, ਹੁਣ ਕਿਹੜਾ ਆਪਾਂ ਸਿੱਖ ਲਿਆ। ਇਨਸਾਨ ਸਿੱਖਦਾ ਨਹੀਂ ਬੇਟਾ, ਇਸ ਕਰਕੇ ਭੁਗਤਣਾ ਪੈਂਦਾ। ਜੇ ਆਪਾਂ ਸਿੱਖ ਕੇ ਹੁਣ ਵੀ ਜੀਵਨ ਸਵਾਰ ਲਈਏ, ਉਹਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਧੰਨਵਾਦ ਬਾਬਾ ਜੀ, ਮਿਹਰ ਕਰਨਾ ਸਭ ਤੇ। ਬਾਬਾ ਜੀ ਥੈਂਕ ਯੂ ਮੈਨੂੰ ਪਹਿਲੀ ਵਾਰ 'ਚ ਆਹ ਮੌਕਾ ਦੇਣ ਲਈ। ਬਾਬਾ ਜੀ ਮੇਰਾ ਸਵਾਲ ਇਹ ਹੈ ਕਿ ਜਦੋਂ ਮੈਂ ਤੁਹਾਡੀ ਫੋਟੋ ਨਾਲ ਗੱਲਾਂ ਕਰਦੀ ਹਾਂ ਅਤੇ ਜਦੋਂ ਮੈਂ ਪੁੱਛਦੀ ਹਾਂ ਕਿ ਆਹ ਕੰਮ ਸਹੀ ਹੈ ਅਤੇ ਤੁਸੀਂ ਹੱਸਦੇ ਹੋ, ਅਤੇ ਜਦੋਂ ਕੋਈ ਕੰਮ ਗਲਤ ਹੁੰਦਾ ਅਤੇ ਤੁਸੀਂ ਗੁੱਸਾ ਹੋ ਜਾਂਦੇ ਹੋ, ਅਤੇ ਤੁਸੀਂ ਸੱਚੀ ਗੁੱਸਾ ਹੋ ਜਾਂਦੇ ਅਤੇ ਹੱਸਦੇ ਵੀ ਹੋ। ਬੇਟਾ ਇਹ ਤਾਂ ਆਪਣੇ ਦਿਲ ਦੀ, ਆਪਾਂ ਜਦੋਂ ਦਿਲ ਨੂੰ
ਹੌਲੀ ਕਰਨਾ ਹੁੰਦਾ ਨਾ ਤਾਂ ਆਪਾਂ ਇਹ ਕਰਦੇ ਹੈਗੇ ਹਾਂ। ਬਾਕੀ ਬੇਟਾ ਫੋਟੋਆਂ 'ਚ ਕੀ ਰੱਖਿਆ ਹੈਗਾ, ਅਸੀਂ ਮਨ ਦਾ ਬੋਝ ਹੈ ਉਹਨੂੰ ਹਲਕਾ ਕਰਨਾ ਹੁੰਦਾ ਹੈ। ਬਾਬਾ ਜੀ ਮੇਰਾ ਬਚਪਨ ਤੋਂ ਸੁਪਨਾ ਹੈ ਪਾਠੀ ਬਣਨ ਦਾ, ਪਲੀਜ਼ ਮੇਰੀ ਹੈਲਪ ਕਰਿਓ। ਤੇ ਤੂੰ ਸਿੱਧਾ ਸਰਸੰਗ ਕਰਤਾ ਬਣ, ਵਿੱਚ ਵਿਚਾਲੇ ਕਿਉਂ ਰਹਿਣਾ? ਮੇਰੀ ਕੁਰਸੀ ਆ ਕੇ ਲੈਣਾ ਨਹੀਂ ਬਾਬਾ ਜੀ। ਕਿਉਂ? ਹਰੇਕ ਦਾ ਇਹੀ ਲਕਸ਼ ਹੋਣਾ ਚਾਹੀਦਾ। ਆਪਾਂ ਇਹ ਨਹੀਂ ਕਹਿੰਦਾ ਸਿਰ ਕਿਉਂ ਹਿਲਾਈ ਜਾਂਦਾ, ਸ਼ਬਦ ਦੇ ਨਾਲ ਨਹੀਂ ਜੁੜਨਾ ਕਿ ਨਹੀਂ ਜੁੜਨਾ? ਬੈਠਾ ਰਹਿ, ਬਹਿ ਕੇ ਜਵਾਬ ਦੇ। ਫਿਰ ਕਿਉਂ ਨਾ ਉਹਨੇ ਫਿਰ ਨਾਮਦਾਨ ਹੀ ਨਹੀਂ ਦੇਣਾ ਸੀ ਜੇ ਸਾਡਾ ਲਕਸ਼ ਨਾ ਹੁੰਦਾ ਤਾਂ। ਆਪਾਂ ਵਿੱਚ ਵਿਚਾਲੇ ਕਿਉਂ ਰਹਿਣਾ? ਇੱਥੇ ਪਰਮਾਰਥ ਵਿੱਚ ਕੋਈ ਵਿੱਚ ਵਿਚਾਲੇ ਨਹੀਂ ਹੁੰਦਾ। ਜਾਂ ਪਹੁੰਚਣਾ ਤੇ ਜਾਂ ਰਹਿ ਗਏ ਬਸ। ਥੈਂਕ ਯੂ ਬਾਬਾ ਜੀ, ਨਾਮਦਾਨ ਦੀ ਬਖਸ਼ਿਸ਼ ਕਰੇ। ਬਾਬਾ ਜੀ ਮੇਰਾ ਪਹਿਲਾ ਕੁਐਸਚਨ ਇਹ ਆ ਕਿ ਜਦੋਂ ਜਿੱਦਾਂ ਤੁਹਾਨੂੰ ਪਤਾ ਕਿ ਮੈਂ ਇੱਕ ਲਾਈਫ 'ਚ ਗੋਲ ਸੈੱਟ ਕੀਤਾ, ਮੈਂ ਉਹਦੇ ਲਈ ਸਭ ਕੁਝ ਕੀਤਾ, ਜੋ ਹਾਰਡ ਵਰਕ ਸਭ ਕੁਝ ਕੀਤਾ, ਜਿੱਦਾਂ ਤੁਸੀਂ ਕਹਿੰਦੇ ਕਿ ਹਾਰਡ ਵਰਕ ਕਰਨਾ ਚਾਹੀਦਾ, ਸਭ ਕੁਝ ਕੀਤਾ, ਲੇਕਿਨ ਜਦੋਂ ਐਂਡ ਤੇ ਜਾ ਕੇ ਉਹ ਅਚੀਵ ਨਹੀਂ ਹੁੰਦਾ ਤੇ ਐਂਡ ਤੇ ਇਹ ਡਾਊਟ ਆ ਰਿਹਾ ਕਿ ਹੁਣ ਮੈਂ ਮਤਲਬ ਕਿ ਗਲਤ ਡਿਸੀਜਨ ਤਾਂ ਨਹੀਂ ਲੈ ਲਿਆ ਲਾਈਫ 'ਚ। ਬੇਟਾ ਹਲੇ ਆਪਣੀ ਕਿੰਨੀ ਕੁ ਜ਼ਿੰਦਗੀ ਗੁਜ਼ਰੀ ਹੈ ਕਿ ਆਪਾਂ ਇੱਕ ਇੱਕ ਵਾਕਿਆ ਲੈ ਕੇ ਦੁੱਖ ਸੁੱਖ ਆਪਣਾ ਉਹਦੇ ਨਾਲ ਜੋੜ ਕੇ ਬਹਿ ਜਾਂਦੇ ਹਾਂ। ਛੋਟੀ ਜੀ ਉਮਰ ਵਿੱਚ ਜੇ ਤੁਸੀਂ ਐਂ ਕਹੋਗੇ ਤਾਂ ਸਾਰੀ ਉਮਰ ਕਿਵੇਂ ਗੁਜ਼ਰੂਗੀ? ਜ਼ਿੰਦਗੀ 'ਚ ਤਾਂ ਬੜੇ ਉਤਾਰ ਚੜਾਵ ਦੇਖਣੇ ਪੈਂਦੇ ਆ ਭਾਈ ਮੇਰੇ। ਸੂਰਜ ਵੀ ਨਿਕਲਦਾ ਹੈ, ਬਾਰਿਸ਼ ਵੀ ਆਉਂਦੀ ਹੈ, ਬੱਦਲ ਵੀ ਆਉਂਦੇ ਹੈਗੇ ਆ। ਆਪਾਂ ਇਹਨਾਂ ਸਭ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਅੱਗੇ ਵਧਣਾ ਹੈਗਾ। ਇੱਕ ਇੱਕ ਚੀਜ਼ ਨੂੰ ਲੈ ਕੇ ਜੇ ਆਪਾਂ ਐਂ ਘਬਰਾ ਕੇ ਬਹਿ ਜਾਵਾਂਗੇ ਤਾਂ ਜ਼ਿੰਦਗੀ ਕਿਵੇਂ ਪੂਰੀ ਹੋਊਗੀ ਬੇਟਾ? ਘਬਰਾਈਦਾ ਨਹੀਂ ਹੁੰਦਾ, ਹਿੰਮਤ ਨਹੀਂ ਛੱਡੀ ਦੀ ਹੁੰਦੀ। ਹਰੇਕ ਜਿਹੜੀ ਨਾਕਾਮੀ ਹੈ ਉਸ ਤੋਂ ਸਿੱਖੋ ਔਰ ਹੋਰ ਤਾਕਤ ਫੜ ਕੇ ਕਹੋ ਕਿ ਮੈਂ ਹੋਰ ਅੱਗੇ ਵਧੂੰਗਾ। ਬਾਬਾ ਜੀ ਮੇਰਾ ਸੈਕਿੰਡ ਕੁਐਸਚਨ ਇਹ ਆ ਕਿ ਜਿੱਦਾਂ ਤੁਸੀਂ ਕਹਿੰਦੇ ਕਿ ਜੋ ਤੁਹਾਡੀ ਕਿਸਮਤ 'ਚ ਆ ਉਹ ਤੁਹਾਨੂੰ ਮਿਲ ਕੇ ਹੀ ਰਹਿਣਾ, ਜੋ ਨਹੀਂ ਹੈਗਾ ਉਹ ਨਹੀਂ ਮਿਲਣਾ, ਜੋ ਮਰਜ਼ੀ ਕਰ ਲਓ। ਪਰ ਕਈ ਵਾਰੀ ਜਿੱਦਾਂ ਡੇਰੇ ਆਉਂਦੇ ਆ ਜਾਂ ਆਪਣੇ ਘਰੇ ਵੱਡੇ ਬਜ਼ੁਰਗ ਆ, ਉਹ ਕਹਿ ਦਿੰਦੇ ਕਿ ਤੁਸੀਂ ਇਹ ਕਰੋ, ਹਾਰਡ ਵਰਕ ਕਰੋ ਕਿ ਤੁਹਾਡੀ ਕਿਸਮਤ ਬਦਲ ਜੂ, ਜੇ ਇਹ ਹੋ ਜਾਊਗਾ। ਕਈ ਵਾਰੀ ਕਨਫਿਊਜ਼ਨ ਹੈ। ਬੋਲਣ ਦਾ ਲਹਿਜ਼ਾ ਹੁੰਦਾ ਹੈ, ਬੋਲਣ ਦਾ। ਹੁਣ ਕਿਸੇ ਨੂੰ ਕੀ ਪਤਾ ਕਿਹਦੀ ਕੀ ਕਿਸਮਤ ਕੀ ਹੈ, ਆਪਾਂ ਨੂੰ ਪਤਾ। ਸੋ ਇਸ ਕਰਕੇ ਆਪਾਂ ਮਿਹਨਤ ਕਰਾਂਗੇ ਤਾਂ ਕਦਰ ਪਊਗੀ, ਤਾਂ ਹੀ ਉਸ ਚੀਜ਼ ਦਾ ਅਹਿਸਾਸ ਹੋਊਗਾ। ਇਹ ਬੋਲਣ ਦਾ ਲਹਿਜ਼ਾ ਹੈਗਾ ਬੇਟਾ। ਮਕਸਦ ਇਹੀ ਹੈ ਕਿ ਕਦਰ ਕਰੋ। ਬਾਬਾ ਜੀ ਦਇਆ ਮਿਹਰ ਬਣਾਈ ਰੱਖਣਾ, ਨਾਮਦਾਨ ਦੀ ਬਖਸ਼ਿਸ਼ ਕਰਨਾ। ਬਾਬਾ ਜੀ ਮੇਰਾ ਫਸਟ ਕੁਐਸਚਨ ਆ, ਬਾਬਾ ਜੀ ਲਾਈਫ 'ਚ ਕੁਝ ਗਲਤੀਆਂ ਹੋ ਜਾਂਦੀਆਂ ਬਟ ਪੇਰੈਂਟਸ ਉਸ ਗਲਤੀਆਂ ਨੂੰ ਮਾਫ ਕਰ ਦਿੰਦੇ ਆ, ਬਟ ਉਹ ਗਲਤੀਆਂ ਦਿਮਾਗ ਵਿੱਚੋਂ ਨਹੀਂ ਨਿਕਲਦੀਆਂ। ਉਸ ਚੀਜ਼ ਨੂੰ ਸੋਚ ਕੇ ਬਹੁਤ ਟੈਨਸ਼ਨ ਹੁੰਦੀ ਹੈ। ਬੇਟਾ ਜਿਹੜਾ ਹਿਸਾਬ ਕਿਤਾਬ ਹੈ ਨਾ, ਸਾਡਾ ਮਨ ਮੰਨਦਾ, ਮਾਲਿਕ ਨਹੀਂ ਮੰਗਦਾ, ਸਾਡਾ ਮਨ ਮੰਗਦਾ। ਸੋ ਇਸ ਕਰਕੇ ਮਨ ਤਾਂ ਉਹਨਾਂ ਚਿਰ ਸ਼ਾਂਤ ਨਹੀਂ ਹੋਊਗਾ ਬੇਟਾ। ਬਟ ਬਾਬਾ ਜੀ ਬਹੁਤ ਗਲਤ ਖਿਆਲ ਆਉਂਦੇ ਬਾਅਦ ਵਿੱਚ ਉਸ ਚੀਜ਼ ਨੂੰ ਸੋਚ। ਬੇਟਾ ਹੁਣ ਜਦੋਂ ਤੁਹਾਨੂੰ ਪਤਾ ਹੈ ਕਿ ਗਲਤ ਹੈ ਤਾਂ ਫਿਰ ਖਿਆਲ ਕਿਉਂ ਆਉਂਦੇ ਆ? ਜਾਂ ਤਾਂ ਮੈਨੂੰ ਇਹ ਕਹੋ ਕਿ ਜੀ ਸਾਨੂੰ ਪਤਾ ਨਹੀਂ ਸੀਗਾ, ਮਗਰ ਜਦੋਂ ਆਪਾਂ ਨੂੰ ਪਤਾ ਹੈ ਫਿਰ ਵੀ ਆਪਾਂ ਕਰਾਂਗੇ ਤਾਂ ਫਿਰ ਬੋਝ ਸਾਨੂੰ ਚੁੱਕਣਾ ਪਊ। ਹੁਣ ਮੈਨੂੰ ਪਤਾ ਹੈ ਕਿ ਅੱਗ ਵਿੱਚ ਮੈਂ ਹੱਥ ਪਾਊਂਗਾ ਤਾਂ ਮੇਰਾ ਜਲੂਗਾ। ਹੁਣ ਮੈਂ ਮੱਲੋ ਮੱਲੀ ਪਾਉਂਦਾ ਤਾਂ ਫਿਰ ਕੀ ਹੋਊਗਾ ਬੇਟਾ? ਪੀੜ ਮੈਨੂੰ ਹੋਊਗੀ, ਬੋਝ ਮੈਨੂੰ ਚੁੱਕਣਾ ਪਊਗਾ। ਤਾਂ ਮੈਂ ਪਹਿਲਾਂ ਹੀ ਆਪਣਾ ਧਿਆਨ ਰੱਖਾਂ ਬੇਟਾ। ਜਦੋਂ ਆਪਾਂ ਨੂੰ ਪਤਾ ਹੈ, ਮੈਂ ਇਹ ਨਹੀਂ ਮੰਨਦਾ ਕਿ ਕਿਸੇ ਨੂੰ ਪਤਾ ਨਹੀਂ ਕਿ ਸਹੀ ਕੀ ਹੈ ਗਲਤ ਕੀ ਹੈ। ਹੁਣ ਜਿਹਨੂੰ ਨਹੀਂ ਪਤਾ ਉਹ ਤਾਂ ਅਗਿਆਨਤਾ ਦਾ ਸਹਾਰਾ ਲੈ ਸਕਦਾ। ਜਿਹੜਾ ਸਾਰਾ ਕੁਝ ਜਾਣ ਕੇ ਕਰਦਾ ਹੈ ਫਿਰ ਉਹਦਾ ਬੋਝ ਤਾਂ ਜ਼ਿਆਦਾ ਪਊਗਾ ਨਾ। ਬਾਬਾ ਜੀ ਮੇਰਾ ਸੈਕਿੰਡ ਕੁਐਸਚਨ ਆ, ਬਾਬਾ ਜੀ ਪੇਰੈਂਟਸ ਬਹੁਤ ਕਹਿੰਦੇ ਆ ਕਿ ਭਜਨ ਸਿਮਰਨ ਦੇ ਬੈਠ, ਬਟ ਬੈਠਿਆ ਨਹੀਂ ਜਾਂਦਾ, ਮਨ ਨਹੀਂ ਲੱਗਦਾ। ਮਨ ਕਿੱਥੇ ਲੱਗਦਾ ਤੁਹਾਡੇ ਸਾਰਿਆਂ ਦਾ? ਹੁਣ ਮੈਂ ਕੀ ਕਹਾਂ ਤੁਹਾਨੂੰ? ਹੁਣ ਪੁੱਠੇ ਪਾਸੇ ਮਨ ਨੂੰ ਲੈ ਕੇ ਜਾਓਗੇ ਤਾਂ ਭਜਨ ਸਿਮਰਨ ਕਿੱਥੇ ਬੈਠਿਆ ਜਾਊਗਾ ਤੁਹਾਡੇ ਤੋਂ? ਇਹਨਾਂ ਚੀਜ਼ਾਂ ਚੋਂ ਕੀ ਮਿਲੂਗਾ ਬੇਟਾ? ਜਿੱਥੋਂ ਸਾਰਾ ਕੁਝ ਮਿਲਣਾ ਹੈਗਾ ਉੱਥੇ ਆਪਾਂ ਧਿਆਨ ਨਹੀਂ ਦਿੰਦੇ। ਜਿੱਥੋਂ ਕੁਝ ਨਹੀਂ ਮਿਲਣਾ ਸਾਡਾ ਧਿਆਨ ਉੱਥੇ ਰਹੂਗਾ। ਘਾਟਾ ਕਿਹਦਾ? ਦੇਖੋ ਸਾਰਿਆਂ ਦਾ ਜਿਹੜਾ ਮਨ ਹੈ ਨਾ, ਹਰੇਕ ਚੀਜ਼ ਨੂੰ ਹਿਸਾਬ ਕਿਤਾਬ ਵਿੱਚ ਲਿਆਉਂਦਾ। ਕੌਨਸ਼ੀਅਸਲੀ ਸਬਕੌਨਸ਼ੀਅਸਲੀ ਫੱਟ ਦੇਣੇ ਅਸੀਂ ਹਿਸਾਬ ਕਿਤਾਬ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਹਦੇ 'ਚ ਮੇਰਾ ਫਾਇਦਾ ਕੀ ਹੈ, ਨੁਕਸਾਨ ਕੀ ਹੈ? ਮਗਰ ਜ਼ਿੰਦਗੀ ਦੀ ਜਿਹੜੀ ਸਭ ਤੋਂ ਅਹਿਮ ਚੀਜ਼ ਹੈ ਉਹਦੇ ਵੱਲ ਆਪਾਂ ਕਦੇ ਧਿਆਨ ਹੀ ਨਹੀਂ ਦਿੰਦੇ ਕਿ ਇਹਦੇ 'ਚ ਮੇਰਾ ਕੀ ਨੁਕਸਾਨ ਹੈ। ਤਾਂ ਨੁਕਸਾਨ ਤਾਂ ਬੋਝ ਤਾਂ ਸਾਨੂੰ ਚੁੱਕਣਾ ਪਊ ਬੇਟਾ।
ਤੇ ਜੇ ਇਨਸਾਨ ਆਪਣਾ ਚੰਗਾ ਬੁਰਾ ਨਹੀਂ ਸੋਚੂਗਾ ਤਾਂ ਹੋਰ ਕੀ ਕੌਣ ਸਾਡਾ ਮਦਦ ਕਰੂਗਾ ਬੇਟਾ। ਬਾਬਾ ਜੀ ਦਇਆ ਮਿਹਰ ਬਣਾਈ ਰੱਖਣਾ, ਨਾਮ ਦੀ ਬਖਸ਼ਿਸ਼। ਥੈਂਕ ਯੂ ਸੋ ਮਚ ਬਾਬਾ ਜੀ। ਬਾਬਾ ਜੀ ਭਜਨ ਸਿਮਰਨ ਨਹੀਂ ਹੁੰਦਾ। ਆਪਾਂ ਕਰਦੇ ਨਹੀਂ ਭਾਈ, ਕਿਉਂ ਕਹਿੰਦੇ ਹੋ ਨਹੀਂ ਹੁੰਦਾ? ਜੇ ਆਪਾਂ ਨਾ ਕਰ ਸਕਦੇ ਉਹਨੇ ਸਾਨੂੰ ਨਾਮਦਾਨ ਹੀ ਨਹੀਂ ਦੇਣਾ ਸੀ। ਕੋਸ਼ਿਸ਼ ਕਰਦਾ ਜੀ। ਅੱਛਾ ਮੈਨੂੰ ਦੱਸੋ, ਤੁਸੀਂ ਹੁਣ ਬੈਠੇ ਸੀ ਕਿ ਨਹੀਂ ਬੈਠੇ ਸੀ? ਹਾਂਜੀ ਹੁਣੇ ਬੈਠ ਕੇ ਆਏ ਹੋ ਨਾ? ਹਾਂਜੀ ਇਹਦਾ ਮਤਲਬ ਬੈਠ ਸਕਦੇ ਹੋ। ਹਾਂਜੀ ਠੀਕ ਹੈ। ਹਾਂਜੀ ਹੁਣ ਸਿਮਰਨ ਨੂੰ ਆਪਾਂ ਰਿਪੀਟ ਕਰਨਾ ਹੈ, ਉਹਨੂੰ ਦੁਹਰਾਣਾ ਹੈ। ਸਾਰੀ ਜ਼ਿੰਦਗੀ ਆਪਾਂ ਸਾਰਾ ਕੁਝ ਦੁਹਰਾ ਰਹੇ ਹਾਂ। ਸਿਮਰਨ ਕਰਦੇ ਕਰਦੇ ਪਤਾ ਹੀ ਲੱਗਦਾ, ਜਦੋਂ ਬਾਅਦ ਚ ਪਤਾ ਲੱਗਦਾ ਵੀ ਤੂੰ ਉਹ ਠੀਕ ਹੈ। ਨਹੀਂ ਉਹ ਨਾ ਪਰਖ ਨਾ ਕਰੋ, ਤੁਸੀਂ ਪਰਖਾਂ 'ਚ ਨਾ ਪਾਓ। ਜਦੋਂ ਆਪਾਂ ਸਿਮਰਨ ਕਰਾਂਗੇ ਸੁਰਤ ਚੜੂਗੀ, ਪਹਿਲਾਂ ਬਿਲਕੁਲ ਕਿਸੇ ਨੂੰ ਨਹੀਂ ਪਤਾ ਚੱਲਦਾ ਕੀ ਹੁੰਦਾ ਹੈ। ਦਰਸ਼ਨ ਕਰਕੇ ਵੀ ਐਂ ਲੱਗਦਾ ਵੀ ਤੁਸੀਂ ਅਜੇ ਦਰਸ਼ਨ ਨਹੀਂ ਕੀਤੇ ਬਾਬਾ ਜੀ ਦੇ, ਐਵੇਂ ਹੀ ਆ ਗਿਆ ਤੂੰ ਭਜਨ ਸਿਮਰਨ ਕਰਦਾ ਤਾਂ ਵੀ ਕਹਿੰਦਾ ਜਿੱਥੇ ਪਿਆਰ ਹੋਊਗਾ ਉੱਥੇ ਪਿਆਰ ਦੀ ਗਹਿਰਾਈ ਵਿੱਚ ਸਾਨੂੰ ਕਮੀ ਸਗੋਂ ਜ਼ਿਆਦਾ ਮਹਿਸੂਸ ਹੋਊਗੀ। ਅੱਛਾ ਜੀ। ਇਹ ਕੋਈ ਮਾੜੀ ਗੱਲ ਨਹੀਂ, ਇਹ ਤਾਂ ਚੰਗੀ ਗੱਲ ਹੈ ਬੇਟਾ। ਠੀਕ ਹੈ ਬਾਬਾ ਇਹ ਤਾਂ ਚੰਗੀ ਗੱਲ ਹੈ, ਇਹਨੂੰ ਹਜ਼ਮ ਕਰੋ ਔਰ ਹੋਰ ਮਿਹਨਤ ਕਰੋ ਕਿ ਮਾਲਕ ਦੀ ਬਖਸ਼ਿਸ਼ ਹਾਸਿਲ ਕਰ ਸਕੋ। ਬਾਬਾ ਜੀ ਭਜਨ ਸਿਮਰਨ ਕਰਾਉਣ ਦੀ ਤਾਕਤ ਬਖਸ਼ਣਾ, ਸੇਵਾ ਕਰਨ ਦੀ ਵੀ ਤਾਕਤ ਬਖਸ਼ਣਾ, ਤੇ ਮੈਸੇਜ ਪਾਠ ਦੀ ਪ੍ਰੈਕਟਿਸ ਕਰ ਰਹੇ ਨੇ ਉਹਨਾਂ ਨੂੰ ਸੇਵਾ ਦਾ ਮੌਕਾ ਬਖਸ਼ਣਾ ਬਾਬਾ ਜੀ। ਦਇਆ ਮਿਹਰ ਕਰਨਾ ਬਾਬਾ ਜੀ। ਬਾਬਾ ਜੀ ਇਹ ਭਜਨ ਸਿਮਰਨ ਹਾਲਾਤਾਂ ਕਰਕੇ ਘੱਟ ਵੀ ਹੋਇਆ ਹੋਵੇ, ਪਰ ਵਿਸ਼ਵਾਸ ਹੋਵੇ ਗੁਰੂ ਤੇ ਪੂਰਾ, ਤੇ ਫਿਰ ਵੀ ਦੁਬਾਰਾ ਜਨਮ ਮਿਲ ਸਕਦਾ। ਮੈਨੂੰ ਇਹ ਦੱਸੋ, ਜੇ ਵਿਸ਼ਵਾਸ ਪੂਰਾ ਹੈ ਤਾਂ ਆਪਾਂ ਕਿਉਂ ਨਹੀਂ ਪੂਰਾ ਉਤਰਾਂਗੇ ਬੇਟਾ? ਹੁਣ ਇਹ ਉਹੀ ਹੈ ਨਾ ਕਿ ਬੱਚਾ ਮਾਂ-ਬਾਪ ਨੂੰ ਕਹਿੰਦਾ ਜੀ ਮੈਂ ਤੁਹਾਡੇ ਨਾਲ ਪਿਆਰ ਬਹੁਤ ਕਰਦਾ, ਮਗਰ ਉਹਨਾਂ ਦਾ ਕਹਿਣਾ ਨਹੀਂ ਮੰਨਦਾ। ਤੁਸੀਂ ਕਹੋਗੇ ਬੇਟਾ ਕਿ ਕਿਹੋ ਜਿਹਾ ਪਿਆਰ ਹੈ ਤੇਰਾ? ਜੇ ਆਪਾਂ ਨੂੰ ਵਿਸ਼ਵਾਸ ਹੈ ਬੇਟਾ, ਵਿਸ਼ਵਾਸ ਵਿੱਚ ਤਾਂ ਇਨਸਾਨ ਕੁਝ ਵੀ ਕਰ ਲੈਂਦਾ, ਤਾਂ ਫਿਰ ਸਾਡਾ ਕਾਹਦਾ ਵਿਸ਼ਵਾਸ ਹੋਇਆ ਜੇ ਆਪਾਂ ਛੋਟਾ ਜਿਹਾ ਵਕਤ ਹੀ ਨਹੀਂ ਕੱਢ ਸਕਦੇ? ਦਿਆ ਕਰੋ ਬਾਬਾ ਜੀ, ਮੈਂ ਟਾਈਮ ਲਾ ਨਹੀਂ, ਉਹਨੇ ਮਾਲਿਕ ਨੇ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਸਾਰਾ ਕੁਝ ਬਣਾ ਕੇ ਲਿਆਓ। ਵੱਡੇ ਮਹਾਰਾਜ ਜੀ ਕਿਹਾ ਕਰਦੇ ਸੀ ਆਪਣੇ ਔਗਣ ਲੈ ਕੇ ਆਓ, ਆਪਣੀ ਸਫਲਤਾ ਲਿਆਓ, ਆਪਣੀਆਂ ਕਮਜ਼ੋਰੀਆਂ ਲਿਆਓ, ਆਓ ਤਾਂ ਸਹੀ। ਬਾਬਾ ਜੀ ਮੇਰਾ ਪਹਿਲਾ ਕੁਐਸਚਨ ਇਹ ਆ ਕਿ ਜਦੋਂ ਅਸੀਂ ਨਾਮਦਾਨ ਲੈਣਾ ਹੁੰਦਾ ਆ, ਕਿ ਸਾਨੂੰ ਨਾਮਦਾਨ ਕਿਸੇ ਦੇ ਕਹਿਣ ਦੇ ਅਕੋਰਡਿੰਗ ਲੈਣਾ ਚਾਹੀਦਾ ਕਿ ਆਪਣੇ ਮਨ ਦੀ ਇੱਛਾ ਅਨੁਸਾਰ ਲੈਣਾ ਚਾਹੀਦਾ? ਆਪਣੇ ਮਨ ਦੀ ਇੱਛਾ ਦੇ ਨਾਲ ਬੇਟਾ। ਬਾਬਾ ਜੀ ਕਈ ਵਾਰ ਸਾਨੂੰ ਜਦੋਂ ਹੁਣ ਨਾਮਦਾਨ ਨਹੀਂ ਮਿਲਿਆ ਹੈਗਾ ਤੇ ਲੋਕੀ ਕਹਿੰਦੇ ਫਲਾਣੇ ਨੂੰ ਮਿਲਿਆ ਪਰ ਤੁਹਾਨੂੰ ਨਹੀਂ ਮਿਲਿਆ, ਕਿ ਸਾਡੀ ਇਹਦੇ ਵਿੱਚ ਸਾਡੇ ਕਰਮ ਮਾੜੇ ਆ? ਇਹੋ ਜੀ ਤਾਂ ਕੋਈ ਗੱਲ ਨਹੀਂ ਬੇਟਾ, ਹਰ ਇੱਕ ਚੀਜ਼ ਦਾ ਵਕਤ ਹੁੰਦਾ। ਆਪਾਂ ਤਾਂ ਵਕਤ ਦੇ ਨਾਲ ਚੱਲਦੇ ਹਾਂ ਨਾ। ਜਦੋਂ ਮਨ ਵਿੱਚੋਂ ਇੱਛਾ ਹੋਊਗੀ ਤਾਂ ਅੱਗੇ ਕਦਮ ਚੁੱਕਣਾ ਹੈਗਾ। ਜ਼ੋਰ ਜ਼ਬਰਦਸਤੀ ਦੇ ਨਾਲ ਨਹੀਂ, ਕਦੇ ਕਿਸੇ ਦੇ ਬਹਿਕਾਵੇ 'ਚ ਆ ਕੇ ਨਹੀਂ ਗਾ। ਜਦੋਂ ਤੁਹਾਡਾ ਮਨ ਚਾਵੇ ਉਦੋਂ ਕਦਮ ਚੁੱਕੋ। ਬਾਬਾ ਜੀ ਕਈ ਵਾਰ ਜ਼ਿੰਦਗੀ ਵਿੱਚ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਹੈ ਕਿ ਸਾਨੂੰ ਬਹੁਤ ਗੁੱਸਾ ਆਉਂਦਾ, ਪਰ ਅਸੀਂ ਉਸ ਟਾਈਮ ਕੁਝ ਨਹੀਂ ਕਰ ਸਕਦੇ। ਉਹ ਸਾਨੂੰ ਚੁੱਪ ਰਹਿਣਾ ਚਾਹੀਦਾ ਜਾਂ ਹਰ ਵਕਤ ਬੇਟਾ ਚੁੱਪ ਚੰਗਾ ਹੈਗਾ ਬੇਟਾ। ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰਨਾ ਇੱਕ ਚੁੱਪ 100 ਸੁੱਖ। ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰਨਾ ਤੇ ਪਰਿਵਾਰ ਤੇ ਮੈਤੇ ਆ ਮਿਹਰ ਬਣਾਈ ਰੱਖਣਾ। ਕੋਈ ਜ਼ਬਰਦਸਤੀ ਕਰਦਾ ਤੇਰੇ ਨਾਲ? ਨਹੀਂ ਹਾਂ, ਪਤੀ ਕਹਿੰਦਾ ਕਿ ਲੈ ਜਾ ਕੇ। ਬਾਬਾ ਜੀ ਕਈ ਵਾਰ ਇਦਾਂ ਦੀ ਗੱਲ ਹੋ ਜਾਂਦੀ ਹੈ। ਨਹੀਂ ਐ ਨਹੀਂ ਹੋਣਾ ਚਾਹੀਦਾ ਬੇਟਾ। ਆਪਾਂ ਆਪਣੀ ਮਰਜ਼ੀ ਦੇ ਨਾਲ ਬੇਟਾ, ਦੇਖੋ ਨਿਭਾ ਤਾਂ ਹੀ ਪਾਵਾਂਗੇ ਜੇ ਆਪਣੀ ਮਰਜ਼ੀ ਦੇ ਨਾਲ ਚੱਲਾਂਗੇ ਬੇਟਾ। ਜੇ ਕਿਸੇ ਦੇ ਜ਼ੋਰ 'ਚ ਆ ਕੇ ਕਰਾਂਗੇ ਫਿਰ ਆਪਾਂ ਭਜਨ ਸਿਮਰਨ ਨਹੀਂ ਕਰਨਾ, ਨਿਭਾ ਨਹੀਂ ਪਾਵਾਂਗੇ, ਨਾ ਇੱਧਰ ਦੇ ਨਾ ਉੱਧਰ ਦੇ ਬੇਟਾ। ਬਾਬਾ ਜੀ ਫਿਰ ਨਾ ਉਸ ਟਾਈਮ ਰੋਣਾ ਆ ਜਾਂਦਾ ਆ ਤੇ ਤਾਂ ਉਹਦੀ ਰੋਟੀ ਪਾਣੀ ਬੰਦ ਕਰ ਦਿਆ। ਠੀਕ ਹੈ ਬਾਬਾ ਜੀ ਮੇਰਾ ਪਹਿਲਾ ਕੁਐਸਚਨ ਇਹ ਆ ਕਿ ਮੈਂ ਨਾ ਭਜਨ ਸਿਮਰਨ ਤੇ ਜਿਵੇਂ ਬੈਠੀ ਆ, ਪਰ ਮੇਰਾ ਨਾ ਮਨ ਇੱਧਰ ਉੱਧਰ ਭਟਕਦਾ ਰਹਿੰਦਾ, ਮਨ ਨਹੀਂ ਲੱਗਦਾ ਜਮਾ ਵੀ। ਬੇਟਾ ਮਨ ਆਦਤ ਤੋਂ ਮਜਬੂਰ ਹੈਗਾ। ਆਪਾਂ ਬਾਰ-ਬਾਰ ਕਰਾਂਗੇ ਤਾਂ ਹੀ ਆਦਤ ਪਊਗੀ ਨਾ। ਹੁਣ ਸ਼ੁਰੂ ਕੋਈ ਵੀ ਕੰਮ ਕਰੀਏ ਕਿੰਨਾ ਦੇਖੋ ਮੁਸ਼ਕਿਲ ਲੱਗਦਾ ਹੈਗਾ। ਪਹਿਲੇ ਦਿਨ ਆਪਾਂ ਸਕੂਲ ਗਏ ਸੀ, ਉਹ ABCD ਸਿੱਖਣੀ ਕਿੰਨੀ ਔਖੀ ਲੱਗਦੀ ਸੀ। ਹੁਣ ਮੈਂ ਪੁੱਛਾਂ 2 ਮਿੰਟਾਂ 'ਚ ਦੁਹਰਾ ਦਿਓਗੇ ਤੁਸੀਂ, ਠੀਕ ਹੈ ਨਾ? ਸੋ ਜਿਵੇਂ ਜਿਵੇਂ ਆਪਾਂ ਉਹਨੂੰ ਸਿੱਖਦੇ ਗਏ, ਦੁਹਰਾਉਂਦੇ ਗਏ, ਉਹੀ ਕੰਮ ਆਸਾਨ ਹੋ ਗਿਆ। ਤੋ ਜੇ ਆਪਾਂ ਹੁਣ ਰੋਜ਼ ਬੈਠਾਂਗੇ, ਨਾਗਾ ਨਹੀਂ ਪਾਵਾਂਗੇ, ਆਪਣੇ ਆਪ ਉਹਦੀ ਆਦਤ ਪੈ ਜਾਊਗੀ, ਉਹ ਕੰਮ ਆਸਾਨ ਹੋ ਜਾਊਗਾ। ਤੇ ਬਾਬਾ ਜੀ ਮੇਰਾ ਦੂਜਾ ਕੁਐਸਚਨ ਇਹ ਆ ਕਿ ਮੈਨੂੰ ਘਰੇ ਗੁੱਸਾ ਬਹੁਤ ਆਉਂਦਾ, ਇੱਥੇ ਆ ਕੇ ਆਉਂਦਾ ਨਹੀਂ। ਬੇਟਾ ਗੁੱਸਾ ਜ਼ਿਆਦਾਤਰ ਆਪਾਂ ਮਾਂ-ਬਾਪ ਨਾਲ ਹੀ ਕਰਦੇ ਹਾਂ, ਕਿਉਂਕਿ ਪਤਾ ਹੈ ਕਿ ਉਹਨਾਂ ਨੇ ਲਾਡ ਪਿਆਰ ਹੀ ਕਰਨਾ ਹੈ, ਵਾਪਸ ਜਵਾਬ ਨਹੀਂ ਦੇਣਾ ਬੇਟਾ।
ਬਹੁਤ ਹੁਣ ਜ਼ਿਆਦਾ ਬਗਾਨੇ ਦੇ ਯਾਦ। ਨਾਲ ਗੁੱਸਾ ਕਰਾਂਗੇ ਉਹਨੇ ਫਟ ਮੂੰਹ ਤੇ ਮਾਰਨੀ ਹੈ ਗੱਲ। ਸੋ ਇਸ ਕਰਕੇ ਬੇਟਾ ਆਪਾਂ ਨੂੰ ਵੀ ਸੋਚਣਾ ਚਾਹੀਦਾ ਹੈਗਾ, ਹੁਣ ਦੁਨੀਆ ਗੋਲ ਹੈ। ਹਾਂਜੀ। ਜਿਹੋ ਜਿਹਾ ਵਰਤਾਵ ਤੁਸੀਂ ਕਰੋਗੇ ਅੱਗੇ ਜਾ ਕੇ ਉਹੀ ਵਰਤਾਵ ਤੁਹਾਡੇ ਨਾਲ ਹੋਊਗਾ। ਹਾਂਜੀ, ਪਰ ਮੈਂ ਕਿਸੇ ਨੂੰ ਕੁਝ ਕਹਿੰਦੀ ਨਹੀਂ ਆ। ਤੇ ਫਿਰ ਗੁੱਸਾ ਕਿਹਦੇ ਨਾਲ ਕਰਦੀ ਹੈ? ਦੀਵਾਰ ਨਾਲ? ਕਰਦੀ ਆ ਨਹੀਂ, ਮੈਂ ਹਾਂ। ਰੋ ਲੈਂਦੀ ਆ, ਕਿਸੇ ਨੂੰ ਕੁਝ ਕਹਿੰਦੀ ਨਹੀਂ, ਨਹੀਂ। ਦੀਵਾਰ ਨਾਲ ਕਰਦੀ ਹੈ ਗੁੱਸਾ ਕਿ ਦਰਵਾਜ਼ੇ ਦੇ ਨਾਲ? ਨਹੀਂ, ਮਤਲਬ ਆਂਦਾ ਬਹੁਤ ਹੈ ਪਰ ਮੈਂ ਕਿਸੇ ਨੂੰ ਕਹਿੰਦੀ ਨਹੀਂ। ਨਹੀਂ, ਫਿਰ ਕਰਦੀ ਕੀ ਹੈ ਜਦੋਂ ਗੁੱਸਾ ਆ ਜਾਂਦਾ ਹੈ? ਰੋ ਲੈਂਦੀ ਆ ਮੈਂ। ਰੋ ਲੈਂਦੀ ਹੈ, ਉਹ ਠੀਕ ਹੈ। ਅੱਖਾਂ ਚੰਗੀਆਂ ਹੋਣਗੀਆਂ ਬੇਟਾ, ਠੀਕ ਹੈ। ਦਿਆ ਮੇਰ ਬਣਾਈ ਰੱਖਿਓ ਬਾਬਾ ਬਸ ਜੀ। ਗੁੱਬ ਗੁਬਾੜ ਇਕੱਠਾ ਹੋ ਜਾਂਦਾ ਹੈ, ਉਹ ਰੋ ਕੇ ਆਪਾਂ ਖਤਮ ਕਰ ਲੈਂਦੇ ਹਾਂ। ਠੀਕ। ਕਹਿਣਾ ਨਹੀਂ ਕਿਸੇ ਨੂੰ ਕੁਛ, ਠੀਕ ਹੈ ਨਾ? ਸਤਿਗੁਰੂ ਬਾਬਾ ਜੀ, ਤੁਸੀਂ ਬਹੁਤ ਦਇਆ ਮੇਰ ਕੀਤੀ। ਇਹ ਦੁਨੀਆ ਦੇ ਇੰਨਾ ਔਖਾ ਟਾਈਮ ਆਇਆ, ਤੁਸੀਂ ਆਪਣੀ ਸੰਗਤ ਤੇ ਇੰਨੀ ਦਇਆ ਕੀਤੀ। ਦਇਆ ਦਾ ਸਗੋਂ ਸੇਵਾਦਾਰਾਂ ਨੇ ਮੇਰੇ ਉੱਤੇ ਕੀਤੀ ਹੈ। ਸਤਿਗੁਰੂ। ਹਾਂ, ਤੁਸੀਂ ਸਾਰੇ ਲੋਕ ਤਾਂ ਘਰਾਂ ਚੋਂ ਨਹੀਂ ਨਿਕਲ ਰਹੇ, ਤੁਸੀਂ ਘਰਾਂ ਚੋਂ ਨਿਕਲ ਕੇ ਸੇਵਾ ਵੀ ਕਰ ਰਹੇ ਹੋ, ਸਾਰਾ ਕੁਝ ਕਰ ਰਹੇ ਹੋ। ਵਡਿਆਈ ਤਾਂ ਤੁਹਾਡੀ ਹੋਈ, ਮੇਰੀ ਕਾਹਦੀ ਵਡਿਆਈ ਹੈ? ਮੈਂ ਤਾਂ ਇੱਥੇ ਕੁਰਸੀ ਤੇ ਬਹਿ ਕੇ ਹੱਸ ਖੇਡ ਲੈਂਦਾ ਤੁਹਾਡੇ ਨਾਲ। ਸਭ ਕੁਝ ਤੁਸੀਂ ਕਰਕੇ ਆਪਣੀ ਸੰਗਤ ਨੂੰ ਤੁਸੀਂ ਵਡਿਆਈ ਦਿੱਤੀ ਸਤਿਗੁਰੂ। ਮੇਰੇ ਮਾਲਿਕ। ਬੇਟਾ, ਵਡਿਆਈ ਆਪਣੀ ਕਰਨੀ ਦੀ ਹੁੰਦੀ ਹੈ। ਜੇ ਆਪਾਂ ਚੰਗਾ ਸੋਚਾਂਗੇ, ਚੰਗਾ ਕਰਾਂਗੇ, ਉਹਦੇ ਵਿੱਚ ਸੱਚੀ ਵਡਿਆਈ ਹੈ ਬੇਟਾ। ਵਡਿਆਈ ਕੋਈ ਬਾਹਰੋਂ ਨਹੀਂ ਦੇ ਸਕਦਾ। ਸੰਗਤ ਤੇ ਦਇਆ ਮੇਰੇ ਬਣਾਏ ਰੱਖਿਓ, ਬਹੁਤ ਪਿਆਰ ਕਰਦੀ ਹੈ ਸੰਗਤ। ਇਸ ਸੰਗਤ ਦੀ ਦਇਆ ਮੇਰੀ ਸੇਵਾ ਬਖਸ਼ੋ, ਸੰਗਤ ਦੀ ਸੇਵਾ ਬਖਸ਼ੋ, ਨਮਰਤਾ ਨਾਲ ਬਖਸ਼ੋ ਸਤਿਗੁਰੂ। ਬਾਬਾ ਜੀ, ਮੇਰਾ ਪਹਿਲਾ ਕੁਐਸਚਨ ਹੈ, ਜਿੱਦਾਂ ਸਾਡੇ ਨਾਲ ਕੋਈ ਸਾਡੇ ਤੋਂ ਗਲਤੀ ਹੋ ਜਾਵੇ ਤੇ ਦੂਜੇ ਦਾ ਦਿਲ ਦੁਖੇ ਤੇ ਮਾਫੀ ਵੀ ਮੰਗ ਲੇ ਅਸੀਂ, ਫਿਰ ਬਾਬਾ ਜੀ ਮਤਲਬ ਮਨ 'ਚ ਨਾ ਉਹ ਗੱਲ ਸਾਹਮਣੇ ਆਉਂਦੀ ਰਹਿੰਦੀ ਆ ਅੱਖਾਂ 'ਚ, ਤਾਂ ਕੀ ਕਰੀਏ? ਬੇਟਾ, ਸੋਚ ਸਮਝ ਕੇ ਚੱਲਣਾ ਚਾਹੀਦਾ ਹੈਗਾ। ਹੁਣ ਕਿਸੇ ਦਾ ਦਿਲ ਦੁਖਾਵਾਂਗੇ ਬੇਟਾ, ਹੁਣ ਮਾਫੀ ਦੇ ਨਾਲ ਉਹ ਇੱਕਦਮ ਗੱਲ ਤਾਂ ਪੂਰੀ ਨਹੀਂ ਹੋ ਜਾਂਦੀ, ਠੀਕ ਹੈ ਨਾ? ਹਾਂਜੀ। ਹੁਣ ਕਿਸੇ ਨੂੰ ਮੈਂ ਇਹੋ ਜਿਹਾ ਦਿਲ ਦੁਖਾ ਦਿਆਂ ਕਿ ਉਹਨੂੰ ਬਹੁਤ ਗਹਿਰੀ ਸੱਟ ਪਹੁੰਚੇ, ਔਰ ਮੈਂ ਸੋਚਾਂ ਕਿ 2 ਮਿੰਟਾਂ 'ਚ ਮੈਂ ਮਾਫੀ ਮੰਗ ਕੇ ਉਹ ਸਾਰੀ ਚੀਜ਼ ਵਾਪਸ ਠੀਕ ਹੋ ਜਾਊਗੀ, ਐਂ ਤਾਂ ਨਹੀਂ ਨਾ ਹੁੰਦਾ ਫਿਰ। ਸੋ ਇਸ ਕਰਕੇ ਸੋਚ ਸਮਝ ਕੇ ਕਦਮ ਚੁੱਕੀਏ, ਔਰ ਜਦੋਂ ਸਾਨੂੰ ਅਹਿਸਾਸ ਹੁੰਦਾ ਹੈ ਮਾਫੀ ਮੰਗ ਕੇ ਉਸ ਚੀਜ਼ ਨੂੰ ਫਿਰ ਤੁਸੀਂ ਦੁਬਾਰਾ ਠੀਕ ਕਰਨ ਦੀ ਕੋਸ਼ਿਸ਼ ਕਰੋ ਬੇਟਾ। ਬਾਬਾ ਜੀ, ਨੇ ਦੂਜਾ ਕੁਐਸਚਨ ਹੈ, ਜਿੱਦਾਂ ਗਰੁੱਪ 'ਚ ਕਈ ਵਾਰੀ ਕਿਸੇ ਹੋਰ ਬੰਦੇ ਬਾਰੇ ਮਤਲਬ ਗੱਲ ਕਰਦੇ ਆ ਤਾਂ ਅਸੀਂ ਉਹਨੂੰ ਮਨਾ ਕਰੀਏ ਤਾਂ ਮੰਨਦੇ ਨਹੀਂ, ਤਾਂ ਬਾਬਾ ਜੀ ਉਹਨਾਂ ਦੇ ਮਤਲਬ ਸੁਣਨ ਨਾਲ ਸਾਡੇ ਵੀ ਕਰਮ ਬਣਦੇ? ਨਹੀਂ, ਤੁਹਾਡੀ ਆਪਣੀ ਕਰਨੀ ਦੇ ਕਰਮ ਬਣਨਗੇ ਬੇਟਾ, ਕਿਸੇ ਹੋਰ ਦੀ ਕਰਨੀ ਨਾਲ ਤਾਂ ਨਹੀਂ ਕਰਮ ਬਣਨਗੇ ਬੇਟਾ। ਅਸਮ ਬਾਬਾ ਜੀ। ਬਾਬਾ ਜੀ, ਮੇਰਾ ਪਹਿਲਾ ਸਵਾਲ ਹੈ ਕਿ ਜਦੋਂ ਆਪਾਂ ਭਜਨ ਸਿਮਰਨ ਦੇ ਵਿੱਚ ਕੀ ਫਰਕ ਹੈ? ਬੇਟਾ, ਸ਼ੁਰੂਆਤ ਸਿਮਰਨ ਦੇ ਨਾਲ ਹੁੰਦੀ ਹੈ। ਸਿਮਰਨ ਦੇ ਨਾਲ ਬੇਟਾ ਕਿਸੇ ਚੀਜ਼ ਨੂੰ ਸਿਮਰਨਾ, ਖਿਆਲ ਨੂੰ ਇਕੱਠਾ ਕਰਨਾ ਬੇਟਾ, ਔਰ ਫਿਰ ਸ਼ਬਦ ਦੇ ਨਾਲ ਜੋੜਨਾ। ਸ਼ਬਦ ਨੂੰ ਸੁਣਨਾ ਭਜਨ ਕਹਿੰਦੇ ਆ ਬੇਟਾ। ਬਾਬਾ, ਇਸ ਦੀ ਸ਼ੁਰੂਆਤ ਕਿਵੇਂ ਕਰ ਸਕਦੇ ਹਾਂ ਆਪਾਂ? ਚੰਗੀ ਨੀਂਹ ਬਣਾਓ ਬੇਟਾ, ਆਪਾਂ ਚੰਗੇ ਇਨਸਾਨ ਬਣੀਏ, ਸਹੀ ਰਸਤੇ ਦੇ ਉੱਤੇ ਚੱਲੀਏ ਬੇਟਾ, ਫਿਰ ਆਸਾਨ ਹੋ ਜਾਊਗਾ। ਬਾਬੇ, ਦਇਆ ਮਿਹਰ ਬਣਾਏ ਰੱਖਣਾ ਤੇ ਘਰ ਪਰਿਵਾਰ ਤੇ ਵੀ ਨਾਮ ਦੀ ਬਖਸ਼ਿਸ਼ ਕਰਨਾ। ਬਾਬਾ ਜੀ, ਜਦੋਂ ਮੰਨ ਲਓ ਇਨਸਾਨ ਨੂੰ ਨਾਮਦਾਨ ਮਿਲ ਜਾਂਦਾ ਵਾ ਤੇ ਭਗਤੀ ਕਰਦਾ ਵਾ ਤੇ ਮੰਨ ਲਓ ਵੀ ਉਹਦੀ ਸੁਰਤ ਨਾ ਚੜੇ ਤੇ ਮਤਲਬ ਵੀ ਨਾ ਪਹੁੰਚ ਸਕੇ ਸੱਚਖੰਡ ਆਪਣੇ, ਤੇ ਉਹਨੂੰ ਦੁਬਾਰਾ ਜਨਮ ਲੈਣਾ ਪਊਗਾ ਮੌਤ ਤੋਂ ਬਾਅਦ ਕਿ? ਬੇਟਾ, ਇਹ ਡਿਪੈਂਡ ਕਰਦਾ ਹੈ ਕਿ ਸਾਡਾ ਕਿੰਨਾ ਕੁ ਮੋਹ ਹੈ ਇਸ ਦੁਨੀਆ ਵਿੱਚ, ਠੀਕ ਹੈ ਨਾ? ਇਹ ਮੋਹ ਹੀ ਸਾਨੂੰ ਵਾਪਸ ਖਿੱਚ ਕੇ ਲਿਆਉਂਦਾ ਬੇਟਾ। ਮੋਹ ਦਾ ਮਤਲਬ ਇਹ ਨਹੀਂ ਕਿ ਸਿਰਫ ਕੀ ਕਹਿੰਦੇ ਆ ਬਾਲ ਬੱਚਿਆਂ ਦੇ ਨਾਲ, ਮੋਹ ਤਾਂ ਕਿਸੇ ਚੀਜ਼ ਦੇ ਨਾਲ ਵੀ ਹੋ ਸਕਦਾ ਹੈ। ਸੋ ਜੇ ਅਸੀਂ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਤੋਂ ਪਾਸੇ ਨਹੀਂ ਕਰ ਸਕੇ, ਉਹਨੇ ਫਿਰ ਕਸ਼ਿਸ਼ ਬਣ ਕੇ, ਬੋਝ ਬਣ ਕੇ ਸਾਨੂੰ ਵਾਪਸ ਖਿੱਚ ਕੇ ਲਿਆਉਣਾ। ਤੇ ਜੇ ਆਪਾਂ ਭਜਨ ਸਿਮਰਨ ਦੇ ਨਾਲ ਇਹ ਸਾਰੇ ਧਾਗੇ ਖੋਲ ਲਏ, ਮੰਜ਼ਿਲਾਂ ਖੋਲ ਲਈਆਂ ਸਾਰੀਆਂ, ਤਾਂ ਫਿਰ ਆਪਾਂ ਉੱਥੇ ਜਾਵਾਂਗੇ। ਬਾਬਾ ਜੀ, ਜਿੱਦਾਂ ਮੰਨ ਲਓ ਸਾਨੂੰ ਨਾਮਦਾਨ ਮਿਲ ਜਾਂਦਾ ਵਾ, ਉਸ ਤੋਂ ਪਹਿਲਾਂ ਜਿੱਦਾਂ ਸਾਡੇ ਕਰਮ ਆ, ਕੋਈ ਗਲਤ ਜਿੱਦਾਂ ਨੌਨ ਵੈਜ ਖਾਧਾ ਜਾਂ ਕੁਝ ਵੀ, ਉਹ ਸਭ ਕੱਟੇ ਜਾਂਦੇ ਆ ਜਾਂ ਫਿਰ ਉਹਨਾਂ ਦਾ ਲੇਖਾ ਦੇਣਾ ਪੈਂਦਾ? ਬੇਟਾ, ਲੇਖਾ ਤਾਂ ਹਰੇਕ ਚੀਜ਼ ਦਾ ਦੇਣਾ ਪਊਗਾ, ਕੱਟਿਆ ਤਾਂ ਕੁਛ ਵੀ ਨਹੀਂ ਜਾਂਦਾ। ਸੋ ਇਸ ਕਰਕੇ ਬੇਟਾ, ਜਿਸਮ ਦਾ ਮਤਲਬ ਹੀ ਕਰਮ ਹੈ। ਹੁਣ ਤੁਸੀਂ ਸਾਹ ਵੀ ਲੈ ਰਹੇ ਹੋ, ਉਹਦੇ ਨਾਲ ਵੀ ਕਰਮ ਬਣ ਰਹੇ ਆ। ਕੁਛ ਇਹੋ ਜਿਹੇ ਕਰਮ ਹੈ ਜਿਨ੍ਹਾਂ ਦਾ ਬੋਝ ਆਪਾਂ ਚੱਕ ਸਕਦੇ ਹਾਂ, ਕੁਛ ਇਹੋ ਜਿਹੇ ਕਰਮ ਹੈ ਜਿਨ੍ਹਾਂ ਦਾ ਬੋਝ ਇੰਨਾ ਹੋਊਗਾ ਕਿ ਦੁਬਾਰਾ ਆਉਣਾ ਪਊਗਾ। ਸੋ ਸੋਚ ਸਮਝ ਕੇ ਕਦਮ ਰੱਖੀਏ, ਅੱਗਾ ਆਪਣਾ ਠੀਕ ਰੱਖੋ, ਕੋਸ਼ਿਸ਼ ਇਹ ਕਰੋ ਕਿ ਘੱਟ ਤੋਂ ਘੱਟ ਕਰਮ ਹੋਣ,
ਕਿ ਮਾਲਕ ਦੀ ਬਖਸ਼ਿਸ਼ ਹੋ ਜੇ, ਆਪਾਂ ਇਸ 84 ਦੇ ਜੇਲ੍ਹ ਖਾਨੇ 'ਚ ਛੁਟਕਾਰਾ ਪਾ ਸਕੀਏ। ਬਾਬਾ ਇੱਕ ਥੋੜਾ ਜਿਹਾ ਨਾ ਡਰ ਰਹਿੰਦਾ ਵੀ ਜਿੱਦਾਂ ਮੰਨ ਲਓ ਵੀ ਆਪਾਂ ਕੱਲ ਨੂੰ ਆਪਣੀ ਜੌਬ ਸਟਾਰਟ ਕਰਦੇ ਹਾਂ, ਕੰਮ ਕਾਰ 'ਚ ਪੈਂਦੇ, ਫੋਰਨ ਕੰਟਰੀ ਚਲ ਜਾਂਦੇ ਆ, ਬਿਆਸ ਨਹੀਂ ਜਾਂਦਾ ਆਇਆ ਜਾਂਦਾ ਕਾਫੀ ਸਾਲਾਂ ਤੱਕ ਵੀ, ਤੇ ਇਹ ਆ ਵੀ ਦੁਨੀਆਦਾਰੀ ਵਿੱਚ ਨਾ ਖੁੱਭ ਜੀ ਭੈਣ ਸਿਮਰਤ ਤੋਂ ਮੰਨਣਾ। ਨਹੀਂ ਬੇਟਾ, ਕਿਹੜਾ ਦੇਸ਼ ਹੈ ਜਿੱਥੇ ਆਪਣਾ ਸਰਸੰਘ ਕਰ ਰਹੇ ਨਹੀਂਗਾ? ਹਰੇਕ ਜਗ੍ਹਾ ਹੈਗੀ ਹੈ। ਹੁਣ ਇਹ ਤਾਂ ਸਾਡੇ ਉੱਤੇ ਡਿਪੈਂਡ ਕਰਦਾ ਕਿ ਆਪਾਂ ਥੋੜਾ ਜਿਹਾ ਤਕਲੀਫ ਚੁੱਕ ਕੇ ਜਾ ਸਕਦੇ ਹਾਂ ਕਿ ਨਹੀਂ ਜਾ ਸਕਦੇ। ਕਿਉਂਕਿ ਜਦੋਂ ਬਿਆਸ ਆਈਦਾ ਨਾ ਆਪਣਾ ਮਾਈਂਡ ਉਦਾਂ ਦਾ ਹੋ ਜਾਂਦਾ ਵੀ ਆਟੋਮੈਟਿਕ ਹੀ ਆਪਾਂ ਭਜਨ ਸਿਮਰਨ ਕਾਂਡੇ ਪੈਂਦੇ। ਜਦੋਂ ਆਪਾਂ ਬਾਹਰ ਦੁਨੀਆ 'ਚ ਚੱਲ ਜਾਂਦੇ ਨਾ, ਸਾਡਾ ਮਾਈਂਡ ਦੁਨੀਆ ਚੱਲ ਜਾਂਦਾ। ਪਰ ਉਦੋਂ ਤਾਂ ਲੋੜ ਹੈ ਨਾ ਬੇਟਾ। ਹਾਂਜੀ, ਲੋੜ ਤਾਂ ਉਦੋਂ ਹੀ ਹੈ ਕਿ ਉਦੋਂ ਸਾਨੂੰ ਭਜਨ ਸਿਮਰਨ ਸਾਡੇ ਨਾਲ ਰਹਿਣਾ ਚਾਹੀਦਾ ਹੈ ਕਿ ਆਪਾਂ ਡੋਲੀਏ ਨਾ। ਸੋ ਇਹ ਤਾਂ ਹੁਣ ਸਾਡੇ ਉੱਤੇ ਹੈ ਕਿ ਜੇ ਆਪਾਂ ਡੋਲ ਜਾਵਾਂਗੇ ਤਾਂ ਫਿਰ ਬੇਟਾ ਬੋਝ ਸਾਡੇ ਉੱਤੇ ਹੀ ਪਊਗਾ। ਸੱਚੇ ਪਾਤਸ਼ਾਹ ਰਾਧਾ ਸਵਾਮੀ, ਸੱਚੇ ਪਾਤਸ਼ਾਹ ਮੇਰਾ ਸਵਾਲ ਕੋਈ ਨਹੀਂ, ਬੇਨਤੀ ਹੈ ਸੱਚੇ ਪਾਤਸ਼ਾਹ ਜੀ, ਪਿਛਲੇ ਔਗਣਾਂ ਨੂੰ ਮਾਫ ਕਰ ਦਿਓ ਸੱਚੇ ਪਾਤਸ਼ਾਹ, ਤੇ ਦਇਆ ਕਰਕੇ ਭਜਨ ਬੰਦਗੀ ਕਰਵਾ ਲਓ, ਆਪਣਾ ਪਿਆਰ ਬਖਸ਼ੋ, ਹੋਰ ਕੁਛ ਨਹੀਂ ਚਾਹੀਦਾ ਸੱਚੇ। ਬੇਟਾ ਦੇਖੋ, ਗੁਰੂ ਦਾ ਮਤਲਬ ਕੀ ਹੁੰਦਾ ਹੈ? ਗੁਰੂ ਦਾ ਮਤਲਬ ਇਹ ਨਹੀਂ ਕਿ ਸਾਨੂੰ ਇੱਕ ਭਰਮ ਚੋਂ ਕੱਢ ਕੇ ਦੂਜੇ ਭਰਮ 'ਚ ਲੈ ਜਾਏ। ਮਕਸਦ ਇਹ ਹੈ ਕਿ ਸਾਡੇ ਅੰਦਰ ਜਾਗਰਤਾ ਲਿਆਵੇ, ਅੰਧੇਰੇ ਵਿੱਚੋਂ ਜਾਗਰਤ ਅਵਸਥਾ ਵਿੱਚ ਲੈ ਕੇ ਜਾਵੇ। ਹੁਣ ਜਾਗਰਤਾ ਤਾਂ ਇਹ ਹੈ ਕਿ ਬੇਟਾ ਜੈਸੀ ਕਰਨੀ ਵੈਸੀ ਭਰਨੀ। ਕਰਮ ਸਾਡੇ ਕੋਈ ਚੁੱਕ ਨਹੀਂ ਸਕਦਾ, ਕਰਮ ਸਾਡੇ ਕੋਈ ਬਦਲ ਨਹੀਂ ਸਕਦਾ। ਕਰਮਾਂ ਦਾ ਹਿਸਾਬ ਕਿਤਾਬ ਹਰੇਕ ਨੂੰ ਦੇਣਾ ਪਊਗਾ ਬੇਟਾ। ਮੇਰੇ ਵਾਸਤੇ ਵੈਸੇ ਤਾਂ ਬਹੁਤ ਸੌਖਾ ਹੈ ਕਿ ਮੈਂ ਤੁਹਾਨੂੰ ਕਹਿ ਦਿਆਂ ਕਿ ਘਬਰਾਓ ਨਾ, ਮਗਰ ਹੋਣਾ ਨਹੀਂ। ਸੱਚ ਇਹ ਹੈ ਕਿ ਹਰੇਕ ਨੂੰ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਪਊਗਾ ਬੇਟਾ। ਹਰੇਕ ਨੂੰ ਆਪਣਾ ਬੋਝ ਖੁਦ ਚੁੱਕਣਾ ਪਊਗਾ। ਇਸ ਕਰਕੇ ਬਿਹਤਰ ਇਹੀ ਹੈ ਕਿ ਅਸੀਂ ਸੱਚ ਦਾ ਸਾਹਮਣਾ ਕਰਕੇ ਕੋਸ਼ਿਸ਼ ਕਰੀਏ ਕਿ ਆਪਾਂ ਕੋਈ ਇਹੋ ਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਸਾਡਾ ਬੋਝ ਵਧੇ। ਜੋ ਹੋ ਗਿਆ ਹੋ ਗਿਆ, ਅੱਗੇ ਦੇਖੋ। ਜੇ ਅੱਗੇ ਆਪਾਂ ਆਪਣਾ ਜੀਵਨ ਸਵਾਰ ਕੇ ਰੱਖਾਂਗੇ, ਉਹਦੇ ਭਾਣੇ ਵਿੱਚ ਰਵਾਂਗੇ, ਉਹਦੀ ਬਖਸ਼ਿਸ਼ ਹੀ ਬਖਸ਼ਿਸ਼ ਹੈ। ਬਾਬਾ ਜੀ, ਮੈਂ ਬੁੱਕਸ ਵਿੱਚ ਵੀ ਪੜ੍ਹਦਾ ਆਇਆ ਤੇ ਸਤਸੰਗ ਵਿੱਚ ਵੀ ਮੈਂ ਸੁਣਦਾ ਆਇਆ ਵੀ ਸਾਡੇ ਸਰੀਰ ਵਿੱਚ ਇੱਕ ਸੁੰਦਰ ਆਤਮਾ, ਤੇ ਬਾਬਾ ਜੀ ਉਹ ਸਾਡੇ ਕਿਸ ਪਾਰਟ ਵਿੱਚ ਵੱਸਦੀ, ਮੈਨੂੰ ਦੱਸ ਸਕਦੇ ਹੋ? ਕਿਉਂ ਤੂੰ ਕੱਢ ਕੇ ਕਿਸੇ ਹੋਰ ਨੂੰ ਦੇਣੀ ਹੈ ਸੁੰਦਰ ਆਤਮਾ ਆਪਣੀ? ਨਹੀਂ ਬਸ ਬੇਟਾ ਦੇਖੋ, ਮਾਲਿਕ ਇੱਕ ਹੈ। ਬਾਣੀ 'ਚ ਆਪਾਂ ਪੜ੍ਹਦੇ ਹਾਂ, ਆਤਮ ਮੇ ਰਾਮ, ਰਾਮ ਮੇ ਆਤਮ, ਚੀਨਸ ਗੁਰ ਵਿਚਾਰਾ। ਠੀਕ ਹੈ ਨਾ, ਕਿ ਆਤਮਾ ਵਿੱਚ ਪਰਮਾਤਮਾ ਹੈ, ਪਰਮਾਤਮਾ ਵਿੱਚ ਆਤਮਾ ਹੈ, ਮਗਰ ਇਸ ਭੇਦ ਨੂੰ ਆਪਾਂ ਜਾਣ ਨਹੀਂ ਪਾਏ। ਆਪਾਂ ਉਹਦੀ ਪਹਿਚਾਣ ਵਿੱਚ ਲੱਗੇ ਹਾਂ। ਅਸਲ ਵਿੱਚ ਆਤਮਾ ਮਾਲਿਕ ਦਾ ਹਿੱਸਾ ਹੈ। ਹੁਣ ਜਿਵੇਂ ਆਪਾਂ ਨੂੰ ਬਾਹਰ ਇੱਕ ਸੂਰਜ ਦਿਖਾਈ ਦਿੰਦਾ ਹੈਗਾ, ਮਗਰ ਆਪਾਂ ਜ਼ਮੀਨ ਤੇ ਦੇਖੀਏ ਹਜ਼ਾਰਾਂ ਕਰੋੜਾਂ ਕਿਰਨਾਂ ਹੈਗੀਆਂ। ਹੁਣ ਸੱਚ ਕੀ ਹੈ? ਸੱਚ ਤਾਂ ਉਹ ਇੱਕ ਹੈ ਨਾ। ਸੂਰਜ ਕਿਰਨ ਤੋਂ ਬਗੈਰ ਰਹਿ ਸਕਦਾ, ਕਿਰਨ ਸੂਰਜ ਤੋਂ ਬਗੈਰ ਤਾਂ ਨਹੀਂ ਰਹਿ ਸਕਦੀ। ਸ਼ਾਮ ਨੂੰ ਕਿਰਨ ਨੇ ਉਸੇ ਸੂਰਜ ਵਿੱਚ ਜਾ ਕੇ ਸਮਾ ਜਾਣਾ ਹੈ ਬੇਟਾ। ਸੋ ਆਪਾਂ ਤਾਂ ਇੱਕ ਪ੍ਰੋਜੈਕਸ਼ਨ ਹੈ, ਅਸਲ ਤਾਂ ਸੂਰਜ ਹੈ। ਠੀਕ ਹੈ ਬਾਬਾ ਜੀ, ਲਾਈਫ ਵਿੱਚ ਸੱਚ ਸਹੀ ਹੈ ਜਾਂ ਝੂਠ ਹੈ ਜੀ? ਸੱਚ ਵੱਡਾ ਜੀ, ਝੂਠ ਵੱਡਾ ਜੀ? ਦੇਖੋ ਬੇਟਾ, ਸੱਚ ਦੀ ਨੀਂਹ ਬਣਾਵਾਂਗੇ ਤਾਂ ਜਿੰਨਾ ਮਰਜ਼ੀ ਵੱਡਾ ਮਕਾਨ ਬਣਾ ਲਈਏ, ਝੂਠ ਤੇ ਨੀਂਹ ਹੋਊਗੀ, ਪਹਿਲਾਂ ਤੂਫਾਨ ਆਇਆ ਤਾਂ ਟੁੱਟ ਜੂ। ਸੋ ਆਪਾਂ ਜਲਦਬਾਜ਼ੀ ਕਰਦੇ ਹਾਂ ਬੇਟਾ। ਇੱਕ ਪਾਸੇ ਆਪਾਂ ਕਹਿ ਦਿੰਦੇ ਹਾਂ ਕਿ ਮਾਲਕ ਨੇ ਕਿਸਮਤ ਬਣਾਈ ਹੈ, ਜੋ ਕਿਸਮਤ 'ਚ ਲਿਖਿਆ ਉਹ ਤਾਂ ਮਿਲਣਾ ਹੀ ਮਿਲਣਾ, ਜੋ ਕਿਸਮਤ 'ਚ ਨਹੀਂ ਲਿਖਿਆ ਉਹ ਦੁਨੀਆ ਦੀ ਕੋਈ ਤਾਕਤ ਨਹੀਂ ਦੇ ਸਕਦੀ ਬੇਟਾ। ਆਪਾਂ ਜੇ ਅਸੂਲਾਂ ਦੀ ਕੁਰਬਾਨੀ ਦੇ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਬੇਟਾ, ਬੋਝ ਹੋਰ ਚੁੱਕਣਾ ਪਊ। ਹੋਣਾ ਫਿਰ ਵੀ ਉਹੀ ਹੈ, ਤੇ ਫਿਰ ਆਪਾਂ ਕੀ ਖੱਟਿਆ? ਮੇਰੇ ਬਾਰੇ ਹੱਥ ਰੱਖਿਓ। ਬਾਬਾ ਜੀ ਤੁਹਾਡਾ ਬਹੁਤ ਬਹੁਤ ਸ਼ੁਕਰ ਹੈ, ਤੁਸੀਂ ਮੈਨੂੰ ਆਪਣੇ ਘਰ ਰੱਖਿਆ, ਆਪਣੇ ਕੋਲ ਰੱਖਿਆ, ਜਿੱਦਾਂ ਵੀ ਰੱਖਿਆ, ਬਸ ਸ਼ੁਕਰ ਹੈ ਤੁਹਾਡਾ। ਤੁਤ ਬਿਨ ਹੋਰ ਕਿਛ ਮੰਗਣਾ, ਸਿਰ ਦੁੱਖਾਂ ਦੇ ਦੁੱਖ ਦੇ ਨਾਮ ਸੰਤੋਖਿਆ, ਉਤਰੇ ਮਨ ਦੀ ਭੁੱਖ। ਬਾਬਾ ਜੀ ਹਮੇਸ਼ਾ ਆਪਣੀ ਦਇਆ ਬਣਾ ਕੇ ਰੱਖਣਾ, ਕਿ ਬਾਬਾ ਜੀ ਹਮੇਸ਼ਾ ਭਜਨ ਸਿਮਰਨ ਵੱਲ ਧਿਆਨ ਰਵੇ ਤੇ ਸੇਵਾ ਵੱਲ ਧਿਆਨ ਰਵੇ। ਬਾਬਾ ਜੀ ਤੁਹਾਨੂੰ ਬਸ ਬੇਟਾ ਧਿਆਨ ਤਾਂ ਆਪਾਂ ਮਾਲਿਕ ਦੇ ਨਾਲ ਜੋੜਨਾ ਹੈ, ਅਕਾਲ ਪੁਰਖ ਦੇ ਨਾਲ ਜੋੜਨਾ ਹੈ ਬੇਟਾ। ਕਰਨ ਵਾਲਾ ਮਾਲਿਕ ਹੈਗਾ, ਠੀਕ ਹੈ ਨਾ। ਤਾਂ ਸਰੀਰ ਤਾਂ ਸਿਰਫ ਦੂਜੇ ਸਰੀਰ ਨੂੰ ਸਮਝਾ ਸਕਦਾ ਹੈ, ਮਗਰ ਰਿਸ਼ਤਾ ਉਹਦੇ ਨਾਲ ਜੋੜਨਾ ਹੈ ਬੇਟਾ। ਬਾਬਾ ਜੀ ਡੇਰੇ 'ਚ ਇੰਚਾਰਜ ਜਿੱਦਾਂ ਵੀ ਕਹਿਣ, ਜਿਹੜੀ ਵੀ ਸੇਵਾ ਬਖਸ਼ਣ, ਬਸ ਤੁਹਾਡਾ ਹੁਕਮ ਮੰਨ ਕੇ ਕਰ ਸਕਾਂ ਬਾਬਾ ਜੀ। ਬਾਬਾ ਜੀ ਜੋ ਸਾਡਾ
ਲਾਸਟ ਬਰਥ ਹੁੰਦਾ ਏ ਕਿ ਸਾਨੂੰ ਉਹਦੇ ਬਾਰੇ ਕੋਈ ਡਾਊਟ ਹੋਵੇ, ਕੋਈ ਸੋਚਣਾ ਚਾਹੀਦਾ ਕਿ ਨਹੀਂ? ਬੇਟਾ ਆਪਾਂ ਨੂੰ ਪਤਾ ਹੀ ਨਹੀਂ ਕਿ ਪਿਛਲੇ ਜਨਮ 'ਚ ਕੀ ਹੋਇਆ ਸੀ, ਆਪਣੇ ਨਾਲ ਕੀ ਕੀਤਾ ਸੀ, ਨਹੀਂ ਕੀਤਾ ਸੀ ਬੇਟਾ। ਸੋ ਆਪਾਂ ਐਵੇਂ ਪਰੇਸ਼ਾਨ ਹੋਈਏ, ਐਵੇਂ ਪਤਾ ਕਰਨ ਦੀ ਕੋਸ਼ਿਸ਼ ਕਰੀਏ, ਐਂ ਥੋੜੀ ਕੁਝ ਪਤਾ ਚੱਲਦਾ ਹੈਗਾ। ਮੈਂ ਤੇ ਕਰਮਾਂ ਦਾ ਮਾਰਾ ਹਾਂ, ਤੇਰਾ ਦਰ ਖੜਕਾਇਆ ਏ, ਭਾਵੇਂ ਜਾਨ ਨਾ ਜਾਨ ਸੋਹਣਿਆ, ਮੈਂ ਤਾਂ ਰੱਬ ਤੈਨੂੰ ਪਾਇਆ ਏ। ਤੂੰ ਤਾਂ ਚੰਨ ਨਾਲ ਸੋਹਣਾ ਏ, ਜਾਵਾਂ ਬਲਹਾਰ ਸੋਹਣਿਆ, ਤੂੰ ਤਾਂ ਪੁੰਨਿਆਂ ਦਾ ਚੰਨ ਲੱਗਦਾ, ਤੂੰ ਤਾਂ ਸੰਗਤਾਂ ਦੇ ਵਿੱਚ ਸੱਜਦਾ। ਬਾਬਾ ਜੀ, ਬਾਬਾ ਜੀ ਮੰਮਾ ਪਾਪਾ ਤੇ ਦਾਦੀ ਜੀ ਨੂੰ ਹਮੇਸ਼ਾ ਖੁਸ਼ ਰੱਖਣਾ, ਤੇ ਬਾਬਾ ਜੀ ਤੁਸੀਂ ਬਹੁਤ ਸਮਾਰਟ ਹੋ। ਤੇ ਖੁਸ਼ ਮੈਂ ਰੱਖਣਾ ਕਿ ਤੂੰ ਰੱਖਣਾ? ਆਪਣੀ ਜ਼ਿੰਮੇਵਾਰੀ ਮੇਰੇ ਤੇ ਪਾਈ ਜਾਂਦਾ। बाबा जी, ये मनुष्य जीवन का मुख्य लक्ष्य क्या है बाबा जी? मालिक की प्राप्ति बेटा। हमें मोक्ष की प्राप्ति कैसे होगी बाबा जी 84 के चक्कर से? बेटा जब शब्द के साथ जुड़ेंगे, क्योंकि शब्द में ही ताकत है कि हमारे कर्मों का हिसाब किताब खत्म कर सके। इंसान तो नहीं कर पाएगा बेटा। जी बाबा। हम तो हर एक कदम के साथ कर्म बढ़ाते हैं, कोई खत्म तो मुश्किल ही करता होगा। तो जब उसकी शरण में आएंगे, उसकी बख्शिश होगी, तभी ये निभा आएंगे। जी बाबा जी। ਬਾਬਾ ਜੀ ਰਾਧਾ ਸਵਾਮੀ। ਬਾਬਾ ਜੀ ਜਦੋਂ ਮੈਂ ਤੁਹਾਡੇ ਸਤਸੰਗ ਪੰਡਾਲ 'ਚ ਸਤਸੰਗ ਸੁਣਨ ਜਾਂਦੀ ਹਾਂ ਤਾਂ ਮੈਨੂੰ ਸਤਸੰਗ ਨਹੀਂ ਸੁਣਾਈ ਦਿੰਦਾ, ਮੈਨੂੰ ਸਿਮਰਨ ਸੁਣਾਈ ਦਿੰਦਾ ਵਾ ਬਾਬਾ ਜੀ। ਤੇ ਮੈਂ ਬਹੁਤ ਪਹਿਚਾਨ ਹੁੰਦੀ ਕਿ ਸਾਰੇ ਸਤਸੰਗ ਸੁਣਦੇ हैं ਤਾਂ ਮੈਨੂੰ ਸਿਮਰਨ ਸੁਣਾਈ ਦਿੰਦਾ, ਤਾਂ ਸਤਸੰਗ ਦਾ ਕੀ ਮਤਲਬ ਹੋਊਗਾ? बेटा ਉਹਦੇ 'ਚ ਹਰਜ਼ ਕੋਈ ਨਹੀਂ ਗੀ, ਮਗਰ ਕੋਸ਼ਿਸ਼ ਇਹੀ ਕਰਨਾ ਚਾਹੀਦਾ ਹੈ ਕਿ ਇਹ ਮਨ ਦੀ ਚਾਲ ਹੈ ਬੇਟਾ, ਕਿ ਜਦੋਂ ਆਪਾਂ ਭਜਨ ਸਿਮਰਨ ਤੇ ਬੈਠੇ ਹੁੰਦੇ ਹਾਂ ਉਦੋਂ ਦੂਜੇ ਖਿਆਲ ਆਉਂਦੇ ਹੈ, ਜਦੋਂ ਕੰਮਕਾਜ ਕਰਦੇ ਹੁੰਦੇ ਹਾਂ ਉਦੋਂ ਭਜਨ ਸਿਮਰਨ ਦਾ ਖਿਆਲ ਆਉਂਦਾ ਹੈ। ਠੀਕ ਹੈ ਨਾ? ਸੋ ਜਿਸ ਚੀਜ਼ ਵਿੱਚ ਲੱਗੇ हैं ਉਸ ਤੇ ਧਿਆਨ ਰੱਖਣਾ ਚਾਹੀਦਾ, मगर ਇਹਦੇ 'ਚ हर्ज नहीं गा कोई। सो आप ऐसे मत सोचें कि ये कोई गलत चीज़ है, मगर कोशिश करें कि जितना भी सत्संग सुन सकें और फिर भजन सिमरन के वक़्त अपना ध्यान अपने सिमरन पे रखें। बाबा जी मैं बहुत टाइम दिंदी हाँ, 24 घंटे रात दिन। मैं 1:30 बजे उठ के भजन सिमरन कर दी है, तो मेरे पति बोलते हैं कि तू रात क्यों उठ जाती है। पति तो बेटा हुण की करिए ना आप हैं, कोई ना ऐ नहीं सोचीदा हुंदा बेटा। थोड़ा जिहा ना बैलेंस रखो, ठीक है ना? ज़्यादा आपां एक तरफा होवांगे फिर रिएक्शन हो जाता बेटा। ਆਪਾਂ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਣੀਆਂ ਹੈਗੀਆਂ, ਪਤੀ ਦਾ ਵੀ ਖਿਆਲ ਰੱਖਣਾ ਹੈਗਾ। ਸੋ ਥੋੜਾ ਜਿਹਾ बैलेंस रखो बेटा, ठीक है? बाबा जी मैंने पूरे 24 घंटे रात दिन किया है भजन सिमरन। हाँ, मगर थैंक यू बाबा। मगर थोड़ा सा बैलेंस रखें आप। हाँ? हाँ। बाबा जी एक कबीर साहब की वाणी आती है, उसमें 2 प्रश्न है। पहला है भक्ति बीज बिन से नहीं, जो जुग जुगांत न जाए, और दूसरा है ऊंच नीच घर जन्म लेत, ताहू संत की संत। इसके बारे में समझना है बाबा जी। बेटा एक बारी बीज बो दिया, फिर वो फल तो जरूर लगाएगा बेटा, आज नहीं तो कल, कल नहीं तो परसों। ठीक है ना? तो भक्ति का बीज तो जरूर आगे बढ़ेगा, और संतों के घर में ऊंच नीच नहीं हो सकती बेटा, परख नहीं हो सकती। वहां तो इंसान की इंसानियत देखी जानी चाहिए, ना कि कोई भेदभाव, कोई रंग रूप या और कोई चीज बेटा। एक बार नाम लेने के बाद मुक्ति हो ही जाएगा, मतलब किसी न किसी जन्म में, जैसे कहते हैं ताहू संत की संत। हाँ, अगर हमने नाम ले लिया तो फिर उनकी जिम्मेवारी बनती है, मगर हमें भी साथ चलना चाहिए बेटा। अगर हम कर्म बढ़ाते जाएंगे तो वो फिर उतना और भार हमारा बढ़ता जाएगा। अगर उनके साथ चलेंगे, अच्छे इंसान बनेंगे, हमारे कर्म हल्के होंगे, वो काम उतना जल्दी हो जाएगा बेटा। ठीक है बाबा जी, मेरे बच्चों पर दया मेरा बनाए रखना।